अज मोबाइल फोन कित्थे पहुंच गया तो सानू मोबाइल फोन कित्थे पहुंचा दिता है कि इन्हें सानू साढ़े को सानू की दिता है तो साढ़े को लै रहा है। चीज कोई भी नफा और नुकसान नहीं। मैंने मोबाइल कटिया तो मोबाइल के कार्टून लाए रहे तो बच्चा बिल्कुल सेल्फियां के चक्कर के इन्नियां अमवात हो। शौक एक ऐसा है कि आंदे ने शौक दा मुल्ल नहीं कोई नहीं। इंसान ने उन्हें मोबाइल बनाता शैतान इस डब्बी च भी आ रहे इस मोबाइल की वजह दे नाल साडा मुआशरा एक ऐसे गहरे अंधे कुएं दे विच बराबर गिरता जा रहा है। दोस्तों मैं तारिक मलिक और अज तुहाडे वास्ते प्रोग्राम असीं लैके आए हाँ विचार मंडली। एक पंजाबी मुकम्मल तौर से पंजाबी प्रोग्राम है जिहदे विच असीं पंजाब दी सकाफत दे मुतल्लक बात करांगे। मुख्तलिफ दोस्त भी साढ़े इंशाअल्लाह ताला इस प्रोग्राम आएंगे और आगाज कर लें जरा और ये साढ़ा चैनल जिहड़ा है इंडियन न्यूज़ इहदे उत्ते तुसीं इंशाअल्लाह हर हफ्ते दी रात को 9 बजे इनू तुसीं वॉच कर सकते हो। आगाज कर लें अज का मौजूद जिहड़ा ना जी वह वे मोबाइल फोन कि मोबाइल फोन के अज के इस वक्त दे विच फायदे किन्ने ने और नुकसान किन्ने ने। बहुत पहलों एक नज़म मैं लिखी सी उहदा पहला हिस्सा तुहाडे अगे पेश करना कि एक नवीं मशीन आई है कुल दुनिया में दुहाई है इहनू मोबाइल फोन कहिंदे ने इहदे खर्चे सहने पैंदे ने। जदों किसी किसी की अप्रोच सी उदों वक्री उहदी सोच सी। कुछ दिन गुजरे आम होया हुण सब नूं इहदा जुकाम होया लोवेले भी मसरूफ होए विच यारां दे मारूफ होए कई एक नूं छड्डे दो ले इस सारे धोने तो गए। तो जदों कम किसी नाल पैंदा है एक कन्न नाल लगा रहिंदा है असीं झूठ विच आज़ाद हाँ यारा मैं तो फैसला वाल हूँ। पहला हिस्सा जिहड़ा दोस्तों ये 2005 विच गलबन मैं लिखिया सी फ्रैश अज की हो रहा है अज मोबाइल फोन कित्थे पहुँच गया तो सानू मोबाइल फोन ने कित्थे पहुँचा दिता है। तो फक्र फरमाइयो कि हुण फोटो भी ला लैंदा है कुल दुनिया में पहुँचा देंदा है कई घर इन्हें आबाद किए तो बड़े घर इन्हें बर्बाद किए साड़ी नस्ल इन्हें तबाह कर दिती बेराह गुमराह इन्हें कर दिती। तो जो नैट ये आ गया ये सारिया शर्मा ला गया तो घर रोटी ना खाण बस दिल करे चलाण ये साढ़े लिए अजाब होया साड़ा बच्चा बुढ़ा खराब होया। चलो दो होंगे तस्वीर के पर असी फकीर लकीर दे ये मनिया बहुत जरूरी है पर जिन्हों की मजबूरी है। अज मेरे नाल मेरे इस प्रोग्राम दे विच विचार मंडली विच मेरे कोस जनाब जवेद न्याई साहब तशरीफ फरमा ने ते इन्हां दे नाल साढ़े प्यारे दोस्त जनाब कारी साहब तशरीफ फरमा ने और असी डिस्कस करांगे अज इस मोबाइल दे उत्ते कि इन्हें सानू साढ़े कोल की सानू की दिता है तो साढ़े कोल की लै रहे। जी कारी साहब अस्सलामुअलैकुम। जी वालेकुम अस्सलाम। जी हाँ जी कारी साहब ठीक ठाक खैरी अलहमदुल्ला अलहमदुल्ला अलहमदुल्ला। सर नज़म में थोड़ा सुन पढ़ी है मोबाइल दी नज़म तो तुसा बड़े कमाल दी पढ़ी है ते गल्लां तो तुसा सारियां अपी दा छड़ियां ने साडे तो पुछण वाली गल तुसा रखी कोई नहीं। नहीं गल्लां एक एक शेर दे विच गल्लां तुसी पुछण नहीं मर्जी टॉक कर सकदे जिहड़ी गल तुसी कीती है कि माशाल्लाह पहला ओह हुण फोटो भी खिंच लैंदा हां जी ते ओह जनाब उहने घर भी बर्बाद कर दित्ते बेशक। चीज़ ये कि फोटो खिंचना या फोटो बनाना ये बड़ी मामूली गल रह गई हूँ तो फोटो तो गल बड़ी अगे अगे निकल गई है बहुत अगे निकल गई ठीक
चीज ये कि इहदे विच कोई शक नहीं कि इन्हें घर वसाए घट ने बर्बाद ज्यादा कीते बिल्कुल चीज ये कि कोई भी मसला है तो उहदे अंदर तरबियत दा फुकदान हुंदा है बेशक चीज कोई भी उहदे नफा और नुकसान ने बिल्कुल इंसान भी है तो उहदे भी नफा और नुकसान ने ठीक है अगर वो अच्छा चलता है तो वो कामयाब है अगर वो इंसान उल्टा चलता है तो नाकाम है ठीक है बिल्कुल ठीक तुसी एक काम सीधा कर दिए तो उहदे फायदे ने अगर वो काम उल्टा कर दिए तो उहदे नुकसान ने अल्लाह ताला ने भी कुरान च इंसान नु यही आख्या के इन्ना हदैना उस्सबील इम्मा शाकिरा व इम्मा कफूरा सुभान अल्लाह मैं तुहानू रस्ते दो भी विखा दिते ने बेशक ठीक है सज्जा ते खब्बा चाहे सीधे आ जाओ चाहे पुठे आ जाओ आना मेरे कोल आना मेरे कोल ठीक है बेशक जे अगर मेरे दसे तरीके ते आ जाओगे ते मैं तुहानू अपना मेहमान बना लवांगा सुभान अल्लाह ते जे पुठे तरीके नाल आओगे ते फिर मैं तुहानू जनाब उत्थे नुकसान तो खबरदार रहना चाहिए घर वजाड़ दें बाकी गल ਘਰ ਬਿਸਤਰ ਦੇ ਨਾਲ ਬਿਸਤਰ ਤੇ ਨਾਲ ਪੈਣ ਵਾਲੇ ਨੂੰ ਨਹੀਂ ਪਤਾ ਕਿ ਕੀ ਹੋ ਰਿਹਾ ਅੱਲਾਹੁ ਅਕਬਰ ਘਰ ਤੇ ਦੂਰ ਦੀ ਗੱਲ ਹੈ ਮੋਟਰਸਾਈਕਲ ਤੇ ਸਕੂਲ ਕਾਲਜ ਜਾਣ ਵਾਲਾ ਉਹ ਵਿਚਾਰਾ ਮਿਹਨਤ ਮਜ਼ਦੂਰੀ ਕਰਨ ਵਾਲਾ ਮੋਟਰਸਾਈਕਲ ਚਲਾ ਰਿਹਾ ਤੇ ਪਿੱਛੇ ਬਹਿਣ ਵਾਲੀ ਮੋਬਾਈਲ ਤੇ ਬਹਿ ਕੇ ਸਪੀਡ ਦੇ ਨਾਲ ਜਿਹੜੇ ਵਟਸਐਪ ਤੇ ਯਾਰ ਉਹ ਜਿਹੜੇ ਮੈਸੇਜ ਤੇ ਕਾਲ ਜਿਹੜੇ ਚੱਲਦੇ ਪਏ ਉਹ ਨਾਲ ਪੈਣ ਵਾਲੇ ਨੂੰ ਨਹੀਂ ਪਤਾ ਕਿੱਡਾ ਵੱਡਾ ਅਲਮੀ ਹੈ ਠੀਕ ਹੈ ਜੀ चीज़ ये कि ये सानू सोचना चाहिए कि अगर तो जरूरी है या कोई मजबूरी है तो फिर इन इस्तेमाल करिए जरा बच्चा रो पे तो मोबाइल फड़ा दो बिल्कुल आप ही काम कर लो वो कर लो तो ये ही नुकसान जो पैदा होंगे बढ़ रहे हैं बल्कि डे बाय डे जी जी दिन ब दिन जो मतलब कि मसाइल अंदर इजाफा होंगे इजाफा हो रहा है अज बड़ी वही गल है कि सानू अपने बच्चों के उपर जो कंट्रोल करने वास्ते चैक एंड बैलेंस रखने वास्ते जड़ना बच्चों नूं तनहाई दे विच मोबाइल नहीं देना चाहिए बिल्कुल बिल्कुल ठीक है कोई गेम खेडदा पिया कोई कार्टून अज ते अफसोस वाली गल ये वे कि तुसी कोई ड्रामा कोई फिल्म ते बड़ी दूर दी गल है तुसी कि मशहूरी भी कल्या बैठ के नहीं देख सकते नहीं देख सकते बिल्कुल ठीक ठीक है बिल्कुल ठीक इस वास्ते अगर ओदे अंदर कोई अच्छी चीज है तो वो जरूर लेनी चाहिए पूरी चीज है तो उन्हें सानू अवॉइड कर देना छोड़ देना चाहिए छोड़ देना चाहिए जी नहीं सर बड़ी अच्छी गल की तारक साहब कारी साहब ने कुछ छड़िया तो नहीं तुसा तुहाड़ी नज़म ने जी जी सारा कुछ दस छड़िया तो बाकी कारी उमर साहब ने भी अल्लाह के फजल ना सारा कुछ दसता है बल्कि इन्होंने मैं लाइन दे दी है हाँ हाँ अच्छा कि बच्चा रो पवे तो अच्छा। मैं बल्कि यह वाकया जिस सच्चा वाकया जी जी मैं किसी के घर गया ठीक है तो जाके बैठा वहां तो एक कमरे चो बच्चे की रोन की आवाज़ आ रही ठीक है तो रोन की आवाज आ रही तो मैं उन्होंने आवाज दी मैं क्या बेटा अपने बच्चे को फीड दे या मेरा मतलब मुंह च चूस नहीं दिया चुप करे बिल्कुल ठीक है कहती अंकल जी तुम्हें नहीं पता है किस तरह चुप होया अच्छा उन्होंने मोबाइल कढ़िया अच्छा तो मोबाइल दे विच ओ कोई कार्टून लाए ने तो बच्चा बिल्कुल साल दा सी ठीक है ज्यादा सी उन्होंने आज करके फड़ाया बच्चा चुप कर गया उस दिन अच्छा वो मैं तुम्हारे के पेश कर लूँ जी जरूर ਹੁਣ ਇਹ ਸਾਰਾ ਚੱਕਰ ਤੁਸੀਂ ਸਮਝ ਗਏ ਹੋ ਕਿ ਕਿਸ ਤਰ੍ਹਾਂ ਹਾਂ ਜੀ ਬਿਲਕੁਲ ਬੱਚਾ ਨਿਆਜ਼ੀ ਸਾਹਿਬ ਮਾਜ਼ਰਤ ਨਾਲ ਇਹ ਤੇ ਤੁਸੀਂ ਤੇ ਆਪਣੇ ਦੌਰ ਦੀ ਗੱਲ ਕੀਤੀ ਉਹਨੇ ਕੋਈ ਚੂਸ ਨਹੀਂ ਕੋ ਫੀਡਰ ਦਿਓ ਤੇ ਚੁੱਪ ਕਰ ਜੇ ਲੇਕਿਨ ਇਹ ਸਿਰ ਤਬਦੀਲੀ ਵਾਲਾ ਦੌਰ ਹੈ ਨਾ ਤਬਦੀਲੀ ਹਾਂ ਜੀ ਮੁਬਾਰਕ ਹੈ ਹੁਣ ਤੇ ਉਹ ਗੱਲਾਂ ਨਹੀਂ ਰਹੀਆਂ ਨਹੀਂ ਰਹੀਆਂ ਵਾਕਈ ਗੱਲਾਂ ਨਹੀਂ ਰਹੀਆਂ ਤੇ ਉਹ ਕਾਰੀ ਸਾਹਿਬ ਬੱਚਾ ਜਨਾਬ ਦੀ ਇਜਾਜ਼ਤ ਦੇਣਾ ਜੀ ਜੀ ਬੱਚਾ ਰੋ ਰਿਹਾ ਮਾਈ ਫੜ ਫੜ ਮਾਰ दूजी बात तारक साहब ए मैं जनाब भी लागे सो थोड़े दिन पहला हां जी गुलूकार जेड़े ने ਉਹ ਪਹਿਲਾਂ ਕਿਤਾਬਾਂ ਚੁੱਕ ਕੇ ਜਾਂਦੇ ਸਨ ਬਿਲਕੁਲ ਹਾਂਜੀ ਫਲਾਣੀ ਨਜ਼ਮ ਜਾਂ ਫਲਾਣੀ ਗਜ਼ਲ ਆ ਪੜ੍ਹਨੀ ਹੈ ਸਾਂ ਸੁਣਾਣੀ ਹੈ ਉਹ ਉਹਨੇ ਨਾਲ ਸਿਸਟਮ ਰੱਖਿਆ ਹੁੰਦਾ ਸੀ ਠੀਕ ਹੈ ਉਹਦੀ ਤਨਖਾਹ ਸੀ ਠੀਕ ਹੈ ਹਾਂਜੀ ਬਿਲਕੁਲ ਬਿਲਕੁਲ ਉਹ ਫਿਰ ਕਹਿੰਦਾ ਸੀ ਭਾਈ ਉਹ ਫੈਜ਼ ਅਹਿਮਦ ਫੈਜ਼ ਕੀ ਨਿਕਾਲਦੀ ਚੀਜ਼ ਇਹਦਾ ਤਾਂ ਹਾਂਜੀ
ਆਡੀਅੰਸ ਮੈਂ ਅੱਛਾ ਉਹ ਜਨਾਬ ਨੂੰ ਨਜ਼ਮ ਕੱਢ ਕੇ ਦਿੰਦਾ ਸੀ ਹੁਣ ਤੇ ਉਹ ਮੋਬਾਈਲ ਫੜਦੇ ਨਾ ਅੱਛਾ ਬਿਆਨ ਜੇ ਕਰਕੇ ਨਜ਼ਮ ਸਾਹਮਣੇ ਸਾਹਮਣੇ ਹੁੰਦੀ ਉਹ ਬਲਕਿ ਇੱਕ ਮੁਸ਼ਾਇਰੇ 'ਚ ਤੁਸੀਂ ਜਨਾਬ ਮੈਂ ਤੁਹਾਨੂੰ ਅਰਜ਼ ਕੀਤਾ ਤੁਸੀਂ ਲੈ ਕੇ ਸੁਣ ਜੀ ਜੀ ਤਾਂ ਉਹ ਸ਼ਾਇਰ ਨੂੰ ਬੁਲਾਇਆ ਗਿਆ ਸਟੇਜ 'ਤੇ ਅੱਛਾ ਅਤੇ ਸ਼ਾਇਰ ਆਇਆ ਅਤੇ ਸ਼ਾਇਰ ਕਹਿਣ ਲੱਗਾ ਜੀ ਬੜੀ ਤਾਜ਼ੀ ਨਜ਼ਮ ਲਿਖੀ ਅੱਛਾ ਗਜ਼ਲ ਲਿਖੀ ਅੱਛਾ ਅਤੇ ਇਹ ਜਨਾਬ ਅੱਗੇ ਪੇਸ਼ ਕਰ ਰਿਹਾ ਪਿਆ ਅਤੇ ਇੰਝ ਕਰਕੇ ਉਹਨੇ ਕੱਢੀ ਅਤੇ ਸ਼ੁਰੂ ਹੋ ਗਿਆ ਹਾਂਜੀ ਕਾਬਲੇ ਗੌਰ ਜਫਾ ਕੇ ਘਾਓ ਕੀ ਕੋਈ ਦਵਾ ਸ਼ਾਫੀ ਨਹੀਂ ਹੋਤੀ ਅੱਛਾ ਵਾਹ ਵਾਹ ਜਫਾ ਕੇ ਘਾਓ ਘਾਓ ਕੀ ਕੋਈ ਦਵਾ ਸ਼ਾਫੀ ਨਹੀਂ ਹੋਤੀ ਉਹ ਜ਼ਿਹਨ 'ਚ ਰੱਖਣਾ ਕਿ ਉਹ ਹੱਥ ਲੱਗ ਗਿਆ ਤੇ ਉਹ ਗਜ਼ਲ ਬਦਲ ਗਈ ਅੱਛਾ ਜਫਾ ਕੇ ਘਾਓ ਕੀ ਕੋਈ ਦਵਾ ਸ਼ਾਫੀ ਨਹੀਂ ਹੋਤੀ ਮੁਹੱਬਤ ਜਿਸ ਕਦਰ ਵੀ ਹੋ ਕਭੀ ਕਾਫੀ ਨਹੀਂ ਹੋਤੀ ਮੁਕਰਰ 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 ਜੀ ਅੱਛਾ ਜੀ ਉਹ ਗਜ਼ਲ ਚੇਂਜ ਹੋਈ ਮਾੜਾ ਤੇ ਮਾੜਾ ਯਾਰ ਹੋਵੇ ਕੁਝ ਵੀ ਹੋਵੇ ਉਹ ਸਾਡਾ ਯਾਰ ਹੋਵੇ ਮਾਈਏ ਦਾ ਮੈਂ ਜਾਵਾਂ ਜੀ ਉਹ ਮੈਨੂੰ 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 ਉਹ ਗੱਡੀ ਤੂੰ ਮੰਗਾ ਦੇ ਪੈਟਰੋਲ ਮੈਂ ਪਵਾਨੀ ਆਂ ਗੱਡੀ ਤੂੰ ਮੰਗਾ ਦੇ ਪੈਟਰੋਲ ਮੈਂ ਪਵਾਨੀ ਆਂ ਅੱਛਾ ਕਾਲੀ ਸਾਹਿਬ ਜ਼ਰਾ ਫੇਰ ਆਉਂਦੇ ਹਾਂ ਇੱਧਰ ਇੱਕ ਹੋਰ ਬੜੀ ਵੱਡੀ ਬਿਮਾਰੀ ਜਿਹਨੇ ਸਾਡੀ ਨਵੀਂ ਨਸਲ ਨੂੰ ਦੀ ਜਾਨ ਵੀ ਮੁਕਾਤੀ ਹੈ ਉਹ ਵੀ ਸੈਲਫੀ ਸੈਲਫੀਆਂ ਦੇ ਚੱਕਰ ਦੇ ਵਿੱਚ ਇੰਨੀਆਂ ਅਮਵਾਤ ਹੋਈਆਂ ਨੇ ਔਰ ਇੰਨੇ ਖਤਰਨਾਕ ਮੁੰਡੇ ਕੰਮ ਕਰਦੇ ਨੇ ਬਲਕਿ ਬੱਚੀਆਂ ਵੀ ਕਿ ਜਾਨ ਦੇ ਲਾਲੇ ਪੈ ਜਾਂਦੇ ਨੇ ਕੀ ਕਹਿੰਦੇ ਹੋ ਵੇਖੋ ਜੀ ਮੈਂ ਵੀ ਉਹੀ ਕਹਿੰਦਾ ਜੋ ਸਾਰੀ ਦੁਨੀਆ ਕਹਿੰਦੀ ਹੈ ਕਿ ਇਹ ਇੱਕ ਨਹੀਂ 101 ਵਾਕਿਆਤ ਮੌਜੂਦ ਨੇ ਕਿ ਸੈਲਫੀ ਲੈਂਦੇ ਆ ਬੰਦੇ ਨੇ ਆਪਣੀ ਜਾਨ ਗਵਾ ਦਿੱਤੀ ਲੇਕਿਨ ਇਹ ਚੂੰਕਿ ਸ਼ੌਕ ਇੱਕ ਐਸਾ ਹੈ ਕਿ ਆਉਂਦੇ ਨੇ ਸ਼ੌਕ ਦਾ ਮੁੱਲ ਕੋਈ ਨਹੀਂ ਲੇਕਿਨ ਫਿਰ ਪੁੱਠੇ ਸ਼ੌਕ ਤੇ ਮਾਵਾਂ ਵੀ ਤੇ ਵੇਖੋ ਨਾ ਕਿਚਨ ਦੇ ਅੰਦਰ ਵੀ ਜਨਾਬ ਇੱਕ ਪਾਸੇ ਮੋਬਾਈਲ ਲੱਗਾ ਹੁੰਦਾ ਹੈ ਡਰਾਮਾ ਲੱਗਾ ਹੁੰਦਾ ਹੈ ਇੱਕ ਪਾਸੇ ਮਾਂ ਹਾਂਡੀ ਪਕਾਉਂਦੀ ਹੁੰਦੀ ਬਿਲਕੁਲ ਠੀਕ ਹੈ ਇੱਕ ਵਕਤ ਸੀ ਕਿ ਮਾਂ ਸਵੇਰ ਉੱਠ ਕੇ ਤਿਲਾਵਤ ਕਰਦੀ ਸੀ ਠੀਕ ਹੈ ਆਟਾ ਗੁੰਨਦਿਆਂ ਯਾਸੀਨ ਪੜ੍ਹਨੀ ਸੁਭਾਨ ਅੱਲਾਹ ਪੜ੍ਹਨਾ ਅਲਹਮਦੁਲਿਲਾਹ ਪੜ੍ਹਨਾ ਬੱਚੇ ਨੂੰ ਫੀਡ ਕਰਵਾਉਂਦਿਆਂ ਉਹ ਜਿਹੜੀ ਮਤਲਬ ਹਮਦ ਪੜ੍ਹਨੀ ਹਸਬੀ ਰੱਬੀ ਜੱਲੱਲਾ ਕਿਆ ਬਾਤ ਸੁਭਾਨ ਅੱਲਾਹ ਸੁਭਾਨ ਠੀਕ ਹੈ ਉਹ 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 ਨਜ਼ਮਾਂ ਪੜ੍ਹਨੀਆਂ ਕਿ ਹਸਬੀ ਰੱਬੀ ਜੱਲੱਲਾ ਮਾਫੀ ਕਲਬੀ ਗੈਰੱਲਾ ਬੇਸ਼ੱਕ ਆਪਣੇ ਕਲਬ ਨੂੰ ਦਿਲ ਨੂੰ ਸੀਨੇ ਨੂੰ ਇਮਾਨ ਨੂੰ ਅਕੀਦੇ ਨੂੰ ਅੱਲਾ ਵੱਲ ਤਵੱਜੋ ਸੁਭਾਨ ਅੱਲਾ ਸੁਭਾਨ ਹੁਣ ਜਨਾਬ ਉਹਨੇ ਆਖਿਆ ਤੈਨੂੰ ਵੇਖਾਂ ਤੇ ਮੈਨੂੰ ਤੇ ਉਹ ਗੱਲਾਂ ਵੀ ਨਹੀਂ ਮੈਂ ਕਹਿਣਾ ਚਾਹੁੰਦਾ ਠੀਕ ਹੈ ਜੇ ਤੈਨੂੰ ਵੇਖਾਂ ਨਾ ਤੇ ਮੈਨੂੰ ਇੰਜ ਨਹੀਂ ਯਾਨੀ ਇਹ ਜਿਹੜੀਆਂ ਗੱਲਾਂ ਇਹ ਬਾਤਾਂ ਨੇ ਇਹ ਜਦੋਂ ਚੇਂਜ ਤਬਦੀਲੀ ਇਨਸਾਨ ਪੈਦਾ ਕਰ ਲੈਂਦਾ ਤੇ ਫਿਰ ਉਹਦੇ ਉਲਟੀ ਗਿਣਤੀ ਦੇ ਜਿਹੜੇ ਦਿਨ ਨੇ ਉਹ ਸ਼ੁਰੂ ਹੋ ਜਾਂਦੇ ਬਿਲਕੁਲ ਠੀਕ ਇਹਦੇ ਵਾਸਤੇ ਬਚਣ ਵਾਸਤੇ ਅੱਜ ਇਹੀ ਹੈ ਕਿ ਅੱਜ ਅਸੀਂ ਇਸਲਾਮ ਵੀ ਕੁਰਾਨ ਵੀ ਅਤੇ ਸਾਡਾ ਮੁਆਸ਼ਰਾ ਵੀ ਇਸ ਚੀਜ਼ ਦੀ ਤਲਬ ਹੈ ਡਿਮਾਂਡ ਹੈ ਕਿ ਅਸੀਂ ਕੁਰਾਨ ਪਾਕ ਦੀ ਆਇਤ ਹੈ ਕਿ ਇਦਫਾ ਬਿਲਤ ਹੀ ਅਹਸਨ ਅਲਲਜ਼ੀ ਬੈਨਕ ਵਬੈਨਹੁ ਅਦਾਵਾ ਕਿ ਤੁਸੀਂ ਬੁਰਾਈ ਨੂੰ ਦਫ਼ਾ ਕਰੋ ਲੇਕਿਨ ਚੰਗੇ ਤਰੀਕੇ ਦੇ ਨਾਲ ਚੰਗੇ ਤਰੀਕੇ ਠੀਕ ਹੈ ਠੀਕ ਹੈ ਇੱਕ ਬੰਦਾ ਗਲਤ ਕੰਮ ਕਰਦਾ ਉਹਦੇ ਸਾਹਮਣੇ ਕੋਈ ਚੰਗਾ ਕੰਮ ਕਰਕੇ ਬਹਾਓ ਠੀਕ ਨਹੀਂ ਯਾਰ ਮੈਂ ਗਲਤ ਹੈ ਐ ਸਹੀ ਹੈ ਕਰੈਕਟ ਔਰ ਇਹਦੇ ਉੱਪਰ ਬੜਾ ਇੱਕ ਵਕਤ ਨਾਲ ਹਾਜ਼ਰੀ ਹੋਈ ਹੈ ਮੇਰੇ ਤੇ ਅੱਛਾ ਹਾਜ਼ਰੀ ਜੀ ਕੋਈ ਮਾਸ਼ਾਅੱਲਾ ਹਾਜ਼ਰੀ ਹੁੰਦੀ ਹੈ ਜੰਨਤ ਦੇ ਸ਼ਹਿਜ਼ਾਦਿਆਂ ਦੇ ਨੌਜਵਾਨ ਨੇ ਮਾਸ਼ਾਅੱਲਾ ਸਰਦਾਰ ਨੇ ਸਰਦਾਰ ਔਰ ਦੁਨੀਆ ਤੇ ਵੀ ਉਹਨਾਂ ਨੇ ਸਰਦਾਰੀਆਂ ਕਮਾਈਆਂ ਬੜੀਆਂ ਕੁਰਬਾਨੀਆਂ ਦਿੱਤੀਆਂ ਬੇਸ਼ੱਕ ਬੇਸ਼ੱਕ ਬੜੇ ਲਾਡਲੇ ਤੇ ਬੜੇ ਸੋਹਣੇ ਤੇ ਸੁਨਖੜੇ ਸਨ ਬੇਸ਼ੱਕ ਬੇਸ਼ੱਕ ਜਿਹੜੇ ਆਰਾਮ ਫਰਮਾਨ ਅੱਲਾ ਉਹਨਾਂ ਤੇ ਕਰੋੜਾਂ ਦਾ ਕਲੋਲਾ ਰਹਿਮਤ ਫਰਮਾ ਬੇਸ਼ੱਕ ਆਮੀਨ ਸੁਮਾ ਇੱਕ ਦਿਨ ਮਸਜਿਦ ਚ ਆਏ ਤੇ ਇੱਕ ਬਾਬਾ ਵਡੇਰਾ ਵੁਜ਼ੂ ਪਿਆ ਕਰੇ ਅੱਛਾ ਤੇ ਬਾਬਾ ਵੁਜ਼ੂ ਗਲਤ ਕਰਦਾ ਸੀ ਠੀਕ ਹੈ ਜਦੋਂ ਬਾਬੇ ਨੇ ਵੁਜ਼ੂ ਗਲਤ ਕੀਤਾ ਤੇ ਹਸਨ ਆਂਦੇ ਨੇ ਹੁਸੈਨ ਨੂੰ ਬਾਬਾ ਜਿਹੜਾ ਨਾ ਵੁਜ਼ੂ ਠੀਕ ਨਹੀਂ ਕਰਦਾ ਠੀਕ ਹੈ ਉਹਨਾਂ ਆਖਿਆ ਵੀ ਗੱਲ ਇਹ ਵੇ
जे आख्या ना बाबे ने कि बाबा तू गलत, बुजुर्ग आदमी किले दिल बर्दाश्त ना, बुराई ना मना ले, बुरा ना मना जे। ते गल ए वे के इनू समझाना भी जरूरी है, क्योंकि नबी दी सुन्नत साडे सुभाने दी गलती सानू बर्दाश्त नहीं। बेशक असीं ते अज गुंगे पैरे बन जाने ना, हां जी, जो मर जाओ चलो जी ठीक है, लेकिन ओ आंदे नहीं साडे नाने दी सुन्नत नु चेंज कोई करे ते सानू गवारा नहीं, लेकिन चंगे तरीके नाल करना। हां होया की के उन आख्या फिर हुन की करिए, असन ते हुसैन आंदे ने गल ए वे के असीं करने दोवे वुजू, ठीक है, ते दोवे वुजू करने आ ते बाबा जी नु आने आ के बाबा जी ए आंदा मैं सही करना ते वाह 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 ए आंदा मैं सही करना, सुभान अल्लाह। हसन आंदा मेरा वुजू ठीक है ते हुसैन आंदा मेरा ठीक, क्या समझांदा तरीका है ना, सुभान अल्लाह सुभान अल्लाह। देखो ना नाना नहीं केड़ा, आहा अल्लाह अकबर अल्लाह, मां केड़ी है, सुभान अल्लाह सुभान अल्लाह। अच्छा ओना की कीता के दुआ कीता वुजू, ਚਲੋ ਉਹਨਾਂ ਦਾ ਵੁਜ਼ੂ ਠੀਕ ਸੀ ਮਾਸ਼ਾਅੱਲਾ, ਤੇ ਉਹ ਵੀ ਬਾਬਾ ਜੀ ਸਨ, ਫਿਰ ਬਾਬੇ ਨੂੰ ਕੌਣ ਸਮਝਾਇਆ। ਉਹਨੇ ਆਖਿਆ ਪੁੱਤਰ ਗੱਲ ਏ ਵੇ, ਤੁਸੀਂ ਫੈਸਲਾ ਮੇਰੇ ਕੋਲ ਕਰਵਾਉਣ ਲੱਗੇ ਹੋ, ਤੁਹਾਡਾ ਦੋਵਾਂ ਦਾ ਠੀਕ ਤੇ ਗਲਤ ਮੈਂ। ਦੇਖੋ ਨਾ ਸਮਝਾਉਣ ਦਾ ਕਨਸੈਪਟ ਕਿਹਦਾ ਤਰੀਕਾ ਹੈ ਔਰ ਕਿਹਦਾ ਸਲੀਕਾ ਹੈ, ਸਲੀਕਾ ਠੀਕ ਹੈ ਜੀ। ਇਹ ਤਰਬੀਅਤ ਹੈ, ਬੇਸ਼ੱਕ ਬੇਸ਼ੱਕ, ਜਦੋਂ ਅਸੀਂ ਜੋ ਕਰਾਂਗੇ ਸਾਡੇ ਜੰਮੇ ਵੀ ਉਹੀ ਕਰਨਗੇ। ਬਿਲਕੁਲ ਬਿਲਕੁਲ ਬਿਲਕੁਲ, ਤੇ ਜਦੋਂ ਅਸੀਂ ਉਹੋ ਜਿਹੇ ਕੰਮ ਕਰਾਂਗੇ ਤੇ ਫਿਰ ਸਾਡੀ ਔਲਾਦ ਵੀ ਉਹੋ ਜਿਹੇ ਕੰਮ ਕਰੇ। ਬੇਸ਼ੱਕ, ਉਹ ਗੱਲ ਇਹ ਕਿ ਉਹਨਾਂ ਨੇ ਬੁਰਾਈ ਨੂੰ ਵੀ ਮਿਟਾ ਦਿੱਤਾ, ਗਲਤੀ ਦੀ ਸਲਾਹ ਵੀ ਕਰ ਲਈ, ਲੇਕਿਨ ਦਿਲ ਅਜ਼ਾਰੀ ਵੀ ਨਹੀਂ ਕੀਤੀ। ਸੁਭਾਨ ਅੱਲਾਹ, ਇਹ ਬਹੁਤ ਬੜੀ ਬਾਤ। ਅਸੀਂ ਅੱਜ ਦਿਲ ਤੋੜਨ ਲੱਗਿਆ ਮਿੰਟ ਨਹੀਂ ਮਾਰਦੇ, ਨਹੀਂ ਨਹੀਂ ਮਿੰਟ ਬਹੁਤ ਵੱਡਾ ਜੀ, ਸੈਕਿੰਡ ਸੈਕਿੰਡ ਨਹੀਂ, ਮੈਂ ਨਹੀਂ ਮੰਨਤੂ, ਮੈਂ ਨਹੀਂ ਮੰਨਤੀ, ਮੈਂ ਨਹੀਂ ਜਾਣਦਾ, ਮੈਂ ਨਹੀਂ, ਮੈਂ ਪਹਿਚਾਣਦਾ ਹੀ ਨਹੀਂ ਤੈਨੂੰ। ਉਹ ਭਾਈ ਮੇਰਾ ਤੇਰੇ ਨਾਲ ਪਿਆਰ ਹੈ, ਮੇਰੀ ਤੇਰੇ ਨਾਲ ਮੁਹੱਬਤ ਹੈ, ਉਹ ਮੁਹੱਬਤ ਪਿਆਰ ਗਲਤ ਨਹੀਂ, ਇਹ ਵੀ ਪਿਆਰ ਹੈ ਕਿਸੇ ਦੇ ਨਾਲ, ਉਹ ਤੂੰ ਐ ਜਨਮ ਤੂੰ ਬਚ ਜਾ, ਵਾਹ ਵਾਹ ਸੁਭਾਨ ਅੱਲਾਹ, ਪਾਸੇ ਆ ਜਾ, ਸਿਰਾਤ ਮੁਸਤਕੀਮ ਤੇ ਚੱਲ। ਉਹ ਸਾਡੇ ਵੇਖੋ ਜਿਹੜੇ ਸਰਦਾਰ ਨੇ ਸਾਡੇ ਨਹੀਂ, ਸਾਰੀ ਕਾਇਨਾਤ, ਸਾਰੀ ਕਾਇਨਾਤ ਦੇ ਰਹਿਮਤੁਲ ਆਲਮੀਨ, ਪੱਥਰ ਵੀ ਖਾਦੇ, ਮਾਰਾਂ ਖਾਦੀਆਂ ਤੇ ਆਖਿਆ ਬਚ ਜੋ, ਭੁੱਖਾਂ ਕੱਟੀਆਂ, ਭੁੱਖਾਂ ਕੱਟੀਆਂ, ਠੀਕ ਹੈ, ਸਾਡੇ ਵਾਸਤੇ, ਸਾਡੇ ਵਾਸਤੇ, ਲੇਕਿਨ ਅਸੀਂ ਉਹਨਾਂ ਵਾਸਤੇ ਕੁਝ ਵੀ ਕਰਨ ਵਾਸਤੇ ਆਦਮੀ, ਸੁੱਕੇ ਸੁੱਕੇ ਨਾਰੇ ਮਾਰ ਰਹੇ ਹਾਂ। ਬਿਲਕੁਲ ਬਿਲਕੁਲ, ਉਹ ਆਂਦੇ ਨੇ ਕਿ ਮੁਹੱਬਤ ਰਸੂਲ ਮੇ ਮੌਤ ਵੀ ਕਬੂਲ ਹੈ, ਜਾਨ ਵੀ ਕੁਰਬਾਨ ਰਸੂਲ ਮੇ, ਹਾਂ ਜਾਨ ਵੀ, ਮਤਲਬ ਹਾਂ, ਲੇਕਿਨ ਅਮਲੀ ਕੋਲ ਤੋਂ ਸੇ ਕੁਛ ਨਹੀਂ, ਅਮਲੀ ਤੋਂ ਤੱਕ ਕਿ ਸਾਨੂੰ ਉਹਨਾਂ ਨੇ ਜਿੰਨਾ ਚੀਜ਼ਾਂ ਤੋਂ ਰੋਕਿਆ ਸਾਨੂੰ ਰੁਕ ਜਾਣਾ ਚਾਹੀਦਾ। ਬਿਲਕੁਲ ਠੀਕ, ਜਿੱਥੋਂ ਹੁਕਮ ਦਿੱਤਾ ਸਾਨੂੰ ਮੰਨ ਲੈਣੀ ਚਾਹੀਦੀ, ਮੰਨ ਲੈਣਾ ਚਾਹੀਦਾ, ਅਗਰ ਚੇਂਜ ਕਰਨਿਆ ਤੇ ਫਿਰ ਸਾਡੇ ਵਰਗਾ ਹੈ ਹੀ ਕੋਈ, ਤੇ ਮੁਹੱਬਤ ਦਾ ਤਕਾਜ਼ਾ ਵੀ ਇਹੋ ਹੀ ਕਰ ਸਕਦਾ, ਤਕਾਜ਼ਾ ਵੀ ਇਹੋ, ਤੇ ਇਹਦੇ ਵਿੱਚ ਸਾਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਗਲਤ ਕਿੱਥੇ ਹਾਂ ਤੇ ਸਹੀ ਕਿੱਥੇ। ਬਿਲਕੁਲ ਠੀਕ, ਲੈ ਸਾਹਿਬ ਜੀ ਸਰ, ਚਲ ਇੱਕ ਹੋਰ ਬੜੀ ਵੱਡੀ ਬਿਮਾਰੀ ਜਿਹੜੀ ਹੈ ਉਹ ਇਸ ਮੋਬਾਈਲ ਦੇ ਅੰਦਰ ਮੌਜੂਦ ਹੈ, ਝੂਠ ਬਹੁਤ ਜ਼ਿਆਦਾ ਵੱਧ ਗਿਆ, ਜਿਸ ਤਰ੍ਹਾਂ ਤੁਸੀਂ ਉਹ ਆਪਣੀ ਨਜ਼ਮ 'ਚ ਵੀ ਕਿਹਾ ਹੈ ਕਿ ਫੈਸਲਾਬਾਦ, ਫੈਸਲਾਬਾਦ ਹੁਣ ਉੱਥੇ ਫੈਸਲਾਬਾਦ ਨਹੀਂ, ਉੱਥੇ ਹੋਰ ਵੀ ਬੜੇ ਸ਼ਹਿਰ ਨੇ, ਬਿਲਕੁਲ ਫੈਸਲਾਬਾਦ ਹੀ ਕਿਲੇ ਨਾ ਕਰਨ ਵਿੱਚ ਸਾਨੂੰ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਤੇ ਬਾਕੀ ਝੂਠ ਬੜੇ ਬੋਲੇ ਜਾਂਦੇ, ਲੇਕਿਨ ਤਾਰਕ ਸਾਹਿਬ ਇਹਦੇ ਫਾਇਦ, ਇਹਦੇ ਕੋਲੋਂ ਫਾਇਦ ਵੀ ਲੈ ਸਕਦੇ, ਲਿਆ ਜਾ ਸਕਦਾ ਫਾਇਦਾ, ਔਰ ਬੇਸ਼ੁਮਾਰ ਲਿਆ ਜਾ ਸਕਦਾ। ਜਿਸ ਤਰ੍ਹਾਂ ਤੁਸੀਂ ਤੇ ਮੈਂ ਨਮਾਜ਼ ਪੜ੍ਹ ਰਹੇ ਸੀ ਜੀ ਜੀ, ਤੇ ਉਹ ਕਾਰੀ ਸਾਹਿਬ ਸਨ, ਉਹ ਮਾਸ਼ਾਅੱਲਾ ਉਹਨਾਂ ਨੂੰ ਕਿਹਾ ਸੀ ਨਿਆਜ਼ ਸਾਹਿਬ ਨੂੰ ਕੋਈ ਸੂਰਤ ਦੱਸੋ, ਉਹਨਾਂ ਨੇ ਮੈਨੂੰ ਸੂਰਤ ਦੱਸੀ, ਮੈਂ ਕਿਹਾ ਮੈਨੂੰ ਐਡੀ ਛੇਤੀ ਯਾਦ ਨਹੀਂ ਹੋਣੀ, ਠੀਕ ਹੈ, ਉਹਨੇ ਕਿਹਾ ਮੋਬਾਈਲ ਹੈ ਜੀ, ਮੈਂ ਕਿਹਾ ਹਾਂਜੀ, ਉਹਨੂੰ ਮੋਬਾਈਲ ਦੇ ਵਿੱਚ ਦਿੱਤੀ, ਮੈਂ ਉਹਨੂੰ ਸੁਣਦਾ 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 ਯਾਦ ਹੋ ਗਈ, ਮਾਸ਼ਾਅੱਲਾ। ਮਤਲਬ ਇਹ ਕਿ ਕਈ ਚੀਜ਼ਾਂ ਅਸੀਂ ਮੋਬਾਈਲ ਦੇ ਵਿੱਚ ਆਪਣੇ ਦੀਨ ਦੇ ਬਾਰੇ 'ਚ ਰਿਕਾਰਡ ਕਰ ਲੈਂਦੇ ਹਾਂ, ਸੁਣਦੇ ਹਾਂ, ਇਹ ਤਾਂ ਫਾਇਦੇ ਹੋ ਗਏ। ਬਿਲਕੁਲ, ਤੁਸੀਂ ਬਿਲੀਵ ਕਰੋ ਤਾਰਿਕ ਸਾਹਿਬ ਕਿ ਅੱਜ ਕੱਲ੍ਹ ਹਰ ਘਰ 'ਚ ਰੋਣਾ ਹੈ, ਲੜਾਈਆਂ ਨੇ, ਨੁਕਸਾਨ ਇਹਦਾ ਕਿ ਸਾਰੀ ਸਾਰੀ ਰਾਤ ਉਹ ਬੱਚੀ ਆਪਣੇ ਮੋਬਾਈਲ 'ਤੇ ਲੱਗੀ ਦੀ ਹੈ, ਬੱਚਾ ਆਪਣੇ ਮੋਬਾਈਲ 'ਤੇ ਲੱਗਾ, ਕੋਈ ਸ਼ੱਕ, ਸਵੇਰ ਹੋ ਗਈ ਹੈ ਔਰ ਫਜਰ ਦੀ ਅਜ਼ਾਨ ਹੋਈ ਤਾਂ ਸੌਂ ਗਏ, ਸੌਂ ਗਏ, ਬਿਲਕੁਲ ਠੀਕ। ਅੱਛਾ ਇੱਕ ਹੋਰ ਚੀਜ਼ ਜੀ, ਮੈਂ ਵਾਚ ਕੀਤਾ ਮੁਖਤਲਿਫ ਘਰਾਣਿਆਂ ਨੂੰ ਕਿ ਘਰ ਦੇ ਅਗਰ 5 ਅਫਰਾਦ ਨੇ, ਘਰ ਸਾਹਿਬ 7 ਅਫਰਾਦ ਨੇ, 6 ਅਫਰਾਦ ਨੇ, ਉਹ ਮੁਕੰਮਲ ਤੌਰ 'ਤੇ ਛੋਟੇ ਵੀ ਅਤੇ ਵੱਡੇ ਵੀ ਸਭ ਮੋਬਾਈਲ 'ਚ ਬਿਜ਼ੀ ਨੇ, ਨਾਲ ਕੀ ਹੋ ਰਿਹਾ, ਨਾਲ ਦਾ ਬੰਦਾ ਕੀ ਕਰ ਰਿਹਾ, ਉਹਨੂੰ ਕੋਈ ਪਤਾ ਨਹੀਂ, ਯਾਨੀ ਹਰ ਬੰਦਾ ਮਸਰੂਫ ਹੈ ਔਰ ਇੰਨਾ ਮਸਰੂਫ ਹੈ ਕਿ ਉਹਨਾਂ ਨੂੰ ਇੱਕ ਆਪਣੀ ਹੋਸ਼ ਹੀ ਕੋਈ ਨਹੀਂ। ਬੜੀ ਸੋਹਣੀ ਤੁਸੀਂ ਗੱਲ ਕੀਤੀ ਹੈ, ਅਸਲ 'ਚ ਅਗਰ ਇਹਦੀ ਇਹਨੂੰ ਹਕੀਕਤ 'ਚ ਜਾ ਕੇ ਬਰੀਕੀ ਦੇ ਵਿੱਚ ਵੇਖਿਆ ਜਾਏ ਨਾ, ਹਾਂਜੀ, ਤੇ ਇਸ ਮੋਬਾਈਲ ਨੇ ਰਿਸ਼ਤੇ ਕਮਜ਼ੋਰ ਕਰ ਦਿੱਤੇ, ਦੂਰ ਕਰ ਦਿੱਤੇ, ਕਰੀਬ ਹੋ ਕੇ ਵੀ ਦੂਰ, ਇੱਕ ਕਮਰੇ, ਇੱਕ ਬੈੱਡ ਤੇ ਇੱਕ ਚਾਰਪਾਈ ਜਾਂ ਇੱਕ ਸੋਫੇ ਤੇ ਬਹਿ ਕੇ ਵੀ ਤੁਸੀਂ ਦੂਰ ਦੂਰ ਹੋ। ਬਿਲਕੁਲ ਇੰਜ ਹੀ ਗੱਲ ਹੈ, ਇੰਜ ਇੰਜ ਹੀ ਹੋ ਰਿਹਾ, ਵਿੱਚ ਮਸਰੂਫ ਹੋ ਤੇ ਉਹ ਉਹਦੇ ਵਿੱਚ ਮਸਰੂਫ ਹੈ। ਅੱਛਾ, ਉਹ ਮਸਰੂਫ ਵੀ ਕਾਹਦੇ ਵਿੱਚ ਹੈ, ਕੋਈ ਗੇਮ ਖੇਡਣ ਡਿਆ, ਕੋਈ ਫਿਲਮ ਵੇਖਦਾ ਪਿਆ, ਕੋਈ ਜਨਾਬ ਕੁਛ ਕਰਦਾ ਪਿਆ, ਕੋਈ ਇੱਕ ਤਾਂ ਹੁੰਦਾ ਨਾ, ਚਲੋ ਕੋਈ ਬੜੀ ਮਜਬੂਰੀ, ਕੋਈ ਆਪਣਾ ਕੋਈ ਬਿਜ਼ਨਸ, ਕੋਈ ਗੱਲ, ਹਾਂਜੀ
ਹਰ ਚੀਜ਼ ਦਾ ਕੋਈ ਟਾਈਮ ਹੁੰਦਾ ਟਾਈਮ ਹੁੰਦਾ ਜੀ ਲੇਕਿਨ ਅਸੀਂ ਇਹਨੂੰ ਖਾਮ ਖਾ ਆਪਣੇ ਘਰ ਪਾ ਲਿਆ ਖਾਮ ਖਾਏ ਤੋਂ ਬਗੈਰ ਅੱਛਾ ਮਜ਼ੇਦਾਰ ਜੀ ਗੱਲ ਹੈ ਇਹਨੂੰ ਤੇ ਅਸੀਂ ਆਪਣੀ ਜਿਵੇਂ ਨਾ ਰੂਹ ਸਮਝ ਲਈ ਇਹਨੂੰ ਆਪਣੀ ਦਿਲ ਦੀ ਧੜਕਣ ਨਾਲੋਂ ਵੀ ਜ਼ਿਆਦਾ ਹਿਫਾਜ਼ਤ ਕਰਨੇ ਆ ਫਿਰ ਇਹਦੇ ਨਾਲ ਜਿਹੜੀਆਂ ਮੁਸੀਬਤਾਂ ਪੈਦਾ ਹੁੰਦੀਆਂ ਨੇ ਉਹਦਾ ਕਦੀ ਅਸੀਂ ਖਮਿਆਜ਼ਾ ਜਿਹੜਾ ਸਾਨੂੰ ਭੁਗਤਣਾ ਪੈਂਦਾ ਉਹਦਾ ਅੰਦਾਜ਼ਾ ਕਰ ਲਈਏ ਬਿਲਕੁਲ ਤੇ ਉਹ ਵੀ ਸਾਡੀ ਬੜੀ ਸਲਾਹ ਕਰ ਸਕਦੇ ਬੇਸ਼ੱਕ ਕੋਈ ਜਨਾਬ ਇਹਨੂੰ ਕਿਸੇ ਤਰੀਕੇ ਨਾਲ ਇਸਤੇਮਾਲ ਕਰਦਾ ਪਿਆ ਕੋਈ ਕਿਸੇ ਤਰੀਕੇ ਨਾਲ ਇਸਤੇਮਾਲ ਕਰਦਾ ਪਿਆ ਜਿਵੇਂ ਜਵੇਦ ਸਾਹਿਬ ਨੇ ਕਿਹਾ ਕਿ ਗੱਲ ਇਹ ਵੀ ਕਿ ਇਹਨੂੰ ਅੱਛੇ ਕੰਮਾਂ ਵਾਸਤੇ ਵੀ ਇਸਤੇਮਾਲ ਕੀਤਾ ਜਾ ਸਕਦਾ ਬੇਸ਼ੱਕ ਤੇ ਚੀਜ਼ ਕੋਈ ਵੀ ਹੈ ਨਾ ਉਹ ਹੁੰਦੀ ਚੰਗੇ ਕੰਮ ਵਾਸਤੇ ਬਿਲਕੁਲ ਲੇਕਿਨ ਕਿਉਂਕਿ ਸ਼ੈਤਾਨ ਨੇ ਵੀ ਤਾਂ ਵਾਅਦਾ ਕੀਤਾ ਸੀ ਹਾਂਜੀ ਹਾਂਜੀ ਖਾਲਫ ਅਬੀ ਇੱਜ਼ਤ ਹੀ ਕਾ ਉਹਨੇ ਕਿਹਾ ਮੈਨੂੰ ਤੇਰੀ ਇੱਜ਼ਤ ਕਰਨੀ ਹੈ ਕਿ ਮੈਂ ਇਹਨਾਂ ਨੂੰ ਗੁੰਮਰਾਹ ਕਰਨਾ ਬੇਸ਼ੱਕ ਉਹਨੇ ਹੁਣ ਵੇਖਿਆ ਕਿ ਜਿਹੜਾ ਕੰਮ ਸਿੱਧਾ ਹੋਣ ਲੱਗਦਾ ਮੈਂ ਉਹਨੂੰ ਪੁੱਠਾ ਕਰਨਾ ਪੁੱਠਾ ਕਰਨਾ ਤੇ ਗੱਲ ਇਹ ਵੀ ਉਹਦਾ ਆਪਣਾ ਕੰਮ ਹੈ ਤੇ ਸਾਡਾ ਆਪਣਾ ਕੰਮ ਹੈ ਬੇਸ਼ੱਕ ਬੇਸ਼ੱਕ ਅਗਰ ਉਹ ਭੈੜੇ ਕੰਮ ਦੱਸਣ ਤੋਂ ਬਾਅਦ ਨਹੀਂ ਹੁੰਦਾ ਤੇ ਅਸੀਂ ਚੰਗੇ ਕਰਨ ਤੋਂ ਕਿਉਂ ਬਾਅਦ ਸੁਭਾਨ ਅੱਲਾਹ ਬਹੁਤ ਅੱਛੇ ਦੇਖੋ ਜੀ ਇਹ ਵੀ ਅੱਲਾਹ ਤਾਲਾ ਦੀ ਮਰਜ਼ੀ ਨਾਲ ਹੀ ਸਾਰਾ ਕੁਝ ਹੋਇਆ ਅੱਲਾਹ ਤਾਲਾ ਨੇ ਅੱਛਾ ਜ਼ਿਹਨ ਦਿੱਤਾ ਅੱਛਾ ਜ਼ਿਹਨ ਦਿੱਤਾ ਇੱਕ ਇਨਸਾਨ ਨੂੰ ਉਹਨੇ ਮੋਬਾਈਲ ਬਣਾ ਦਿੱਤਾ ਸ਼ੈਤਾਨ ਇਸ ਡੱਬੀ 'ਚ ਵੀ ਆ ਵੜਿਆ ਲੇਕਿਨ ਚੀਜ਼ ਇਹ ਕਿ ਅਸੀਂ ਸ਼ੈਤਾਨ ਤੇ ਸਵਾਰੀ ਕਰਨੀ ਸੀ ਤੇ ਬਜਾਏ ਇਸ ਸੇ ਅਸਾਂ ਸ਼ੈਤਾਨ ਨੂੰ ਆਪਣੇ ਉੱਪਰ ਸਵਾਰ ਕਰ ਲਿਆ ਮੈਂ ਤਰ ਸਾਹਿਬ ਆਪਣੇ ਛੋਟਾ ਹੁੰਦਾ ਸਾਂ ਜੀ ਤੇ ਆਪਣੇ ਦਾਦਾ ਜੀ ਮੇਰੇ ਦਾਦਾ ਜੀ ਕਹਿੰਦੇ ਹਨ ਕਿ ਇੱਕ ਟਾਈਮ ਆਏਗਾ ਬੰਦਾ ਇੰਨਾ ਕੁ ਜ਼ਿਹਨੀ ਤੌਰ ਤੇ ਮਫਲੂਜ ਹੋ ਜਾਏਗਾ ਕਿ ਆਪਣੇ ਆਪ ਨਾਲ ਗੱਲਾਂ ਕਰਦਾ ਜਾਏਗਾ ਹਾਂਜੀ ਮੈਂ ਬਾਜ਼ਾਰ ਜਾ ਰਿਹਾ ਤੇ ਮੈਂ ਆਪਣੇ ਅੱਗੇ ਅੱਗੇ ਜਾ ਰਿਹਾ ਸਾਂ ਤੇ ਮੇਰੇ ਪਿੱਛੇ ਇੱਕ ਬੰਦਾ ਆ ਰਿਹਾ ਸੀ ਉਹ ਗੱਲਾਂ ਕਰ ਰਿਹਾ ਸੀ ਅੱਛਾ ਇਕੱਲਾ ਹੀ ਇਕੱਲਾ ਹੀ ਉਹ ਯਾਰ ਤੂੰ ਉੱਥੇ ਉਹ ਤੂੰ ਪਹੁੰਚਿਆ ਕਿਉਂ ਨਹੀਂ ਤੂੰ ਉਹ ਮੈਂ ਸਵੇਰ ਦਾ ਜਦੋਂ ਇੰਤਜ਼ਾਰ ਕਰਦਾ ਤੂੰ ਸਮਝਦਾ ਕੀ ਆਪਣੇ ਆਪ ਨੂੰ ਉਹ ਮੈਂ ਉਹ ਜਿਹੜੇ ਪੈਸੇ ਮੇਰੇ ਕੋਲ ਖੜੇ ਨੇ ਮੈਨੂੰ ਵਾਪਸ ਕਰ ਮੈਂ ਤੂੰ ਦੱਸ ਛੜੀ ਕਿ ਮੈਂ ਇਹ ਕਰ ਮੈਂ ਰੁਕ ਗਿਆ ਮੈਂ ਕਿਹਾ ਜੀ ਭਾਜੀ ਤੁਸੀਂ ਮੈਨੂੰ ਕੁਝ ਕਿਹਾ ਉਹ ਮੈਂ ਦੇਖਿਆ ਉਹ ਟੂਟੀ ਲੱਗੀ ਸੀ ਕੀ ਹੈਗਾ ਯਾਰ ਲੇਕਿਨ ਐਵੇਂ ਕਿ ਕਾਰੀ ਸਾਹਿਬ ਨੇ ਬੜੀ ਅੱਛੀ ਗੱਲ ਕੀਤੀ ਕਿ ਇਹਦੇ ਕੋਲੋਂ ਫਾਇਦੇ ਚੁੱਕ ਲਓ ਬਿਲਕੁਲ ਬਿਲਕੁਲ ਇਹਦੇ ਕੋਲੋਂ ਅੱਲਾ ਦੀਆਂ ਗੱਲਾਂ ਸੁਣ ਲਓ ਜੀ ਬੇਸ਼ੱਕ ਹਾਂ ਇਹਦੇ ਕੋਲੋਂ ਸ਼ੈਤਾਨੀਅਤ ਦੀਆਂ ਗੱਲਾਂ ਸੁਣ ਲਓ ਸ਼ੈਤਾਨ ਨੂੰ ਫਾਇਦਾ ਪਹੁੰਚਾ ਦੇ ਇਹਦੇ ਕੋਲ ਤੇ ਜੋ ਮੰਗੋਗੇ ਤੁਹਾਨੂੰ ਉਹ ਦੇਵੇਗਾ ਬਿਲਕੁਲ ਇੱਕ ਬਟਨ ਦਬਾਣਾ ਹੈ ਬਸ ਤੇ ਬਟਨ ਵੀ ਨਹੀਂ ਹੁੰ ਬਟਨ ਵੀ ਮੋੜ ਤੇ ਟੱਚ ਹੁਣ ਤੋਂ ਟੱਚ ਤੇ ਮੈਂ ਤਾਂ ਕਹਿੰਦਾ ਗਾਇਜ਼ ਸਾਹਿਬ ਟੱਚ ਕੋਲੋਂ ਬਚ ਟੱਚ ਕੋਲੋਂ ਬਚ ਠੀਕ ਹੈ ਹੁਣ ਜੋ ਆਂਦੇ ਬਸ ਉਂਗਲ ਲਾਣੀ ਆ ਮੈਨੂੰ ਤੇ ਮੈਂ ਤੈਨੂੰ ਆਪਣਾ ਵਿਖਾ ਦੇਣਾ ਠੀਕ ਹੈ ਬਲਕਿ ਸਾਨੂੰ ਚਾਹੀਦਾ ਕਿ ਅਸੀਂ ਤਨਹਾਈਆਂ ਬਹੁਤ ਮੁਤਾਸਰ ਹੋ ਰਹੀਆਂ ਨੇ ਔਰ ਤਨਹਾਈ ਦੇ ਵਿੱਚ ਤੇ ਮੈਂ ਪੜ੍ਹ ਲਿਆ ਸਾਂ ਕਿ ਅੱਲਾਹ ਫਰਮਾਉਂਦਾ ਨੇ ਕਿ ਇੱਕ ਬੰਦਾ ਹੋਏਗਾ ਉਹਦੇ ਅਮਾਲ ਪਹਾੜਾਂ 'ਚ ਨਹੀਂ ਹੋਣਗੇ ਬੜਾ ਨੇਕ ਹੋਏਗਾ ਨਮਾਜ਼ਾਂ ਰੋਜ਼ੇ ਹਜ ਜ਼ਕਾਤ ਇਖਲਾਕ ਦਾ ਅੱਛਾ ਹੋਏਗਾ ਲੇਕਿਨ ਉਹਦੀ ਤਨਹਾਈ ਅੱਛੀ ਨਹੀਂ ਹੋਏਗੀ ਅਤੇ ਮੈਂ ਕੀ ਕਰਾਂਗਾ ਅੱਲਾਹ ਫਰਮਾਉਂਦੇ ਨੇ ਕਿ ਮੈਂ ਕੀ ਕਰਾਂਗਾ ਕਿਆਮਤ ਵਾਲੇ ਦਿਨ ਉਹਦੇ ਜਿਹੜੇ ਅਮਾਲ ਨੇ ਭਾਵੇਂ ਭਾਰ ਜਿਹਨੇ ਨੇ ਉਹਨਾਂ ਨੂੰ ਮੈਂ ਮਿੱਟੀ ਕਰ ਦਿਆਂਗਾ ਅਤੇ ਸਭ ਤੋਂ ਵੱਡਾ ਤਨਹਾਈ ਦਾ ਲੁਛਮਣ ਤਾਂ ਇਹ ਵੀ ਜੀ ਸਾਡੇ ਕੋਲ ਦੇਖੋ ਇਹ ਮੋਬਾਈਲ ਮੋਬਾਈਲ ਨੇ ਤਾਂ ਪਹਿਲਾਂ ਸਾਨੂੰ ਤਨਹਾਈ ਦਿੱਤੀ ਹੈ ਦਿੱਤੀ ਤਨਹਾਈ ਦੇ ਵਿੱਚ ਜਦੋਂ ਤੁਸੀਂ ਮੋਬਾਈਲ ਵੇਖੋ ਨਾ ਹੁਣ ਬਾਅਦ ਦਫ਼ਾ ਬੰਦਾ ਯਾਰਾਂ 'ਚ ਬੈਠਾ ਹੁੰਦਾ ਹੈ ਹਾਂਜੀ ਬੰਦੇ ਨੂੰ ਕਾਲ ਐਸੀ ਆਉਂਦੀ ਹੈ ਉਹ ਬੰਦਾ ਉੱਠ ਕੇ ਨਾ ਬਾਹਰ ਟੁੱਟ ਜਾਂਦਾ ਤੇ ਮੈਂ ਉਹਨੂੰ ਭਲਾ ਕੀ ਆਉਂਦਾ ਕਦੇ ਕਦੇ ਮੈਂ ਕਿਹਾ ਇੱਥੇ ਸਿਗਨਲ ਨਹੀਂ ਸਹੀ ਹੁੰਦੇ ਹਾਂ ਤੈਨੂੰ ਮਸਲਾ ਕਿ ਤੂੰ ਬਾਹਰ ਜਾ ਕੇ ਕਾਲ ਸੁਣਨਾ ਪਿਆ ਬਿਲਕੁਲ ਠੀਕ ਠੀਕ ਹੈ ਜੀ ਇੱਥੇ ਸਿਗਨਲ ਦੀ ਪ੍ਰੋਬਲਮ ਮਸਲਾ ਕੀ ਹੁੰਦਾ ਕਿ ਉਹ ਬੰਦਾ ਹੁਣ ਉਹ ਤੁਹਾਡੇ ਵਾਲੀ ਗੱਲ ਕਿ ਸਾਡਾ ਝੂਠ ਵੀ ਆਮ ਹੋ ਗਿਆ ਫਰਾਡ ਵੀ ਆਮ ਹੋ ਗਿਆ ਧੋਖਾ ਵੀ ਆਮ ਹੋ ਗਿਆ ਤੇ ਫਿਰ ਜਿਹਦੇ ਨਾਲ ਕੋਈ ਉਹੋ ਜਿਹੀਆਂ ਚੰਗੀਆਂ ਮੰਗਾਂ ਕਰਨੀਆਂ ਨੇ ਤੇ ਫਿਰ ਉਹ ਵੀ ਤੇ ਕਿਸੇ ਦੇ ਸਾਹਮਣੇ ਨਾ ਕਰਨੀ ਹਾਂ ਬਿਲਕੁਲ ਬਿਲਕੁਲ ਉਹ ਤੇ ਬੱਕਰੀਆਂ ਹੋ ਕੇ ਕਰਨੀ ਹਾਂਜੀ ਹਾਂਜੀ ਅਸੀਂ ਹਰ ਚੀਜ਼ ਨੂੰ ਇੱਕ ਸ਼ੁਗਲ ਮੁਗਲ ਦੇ ਅੰਦਾਜ਼ ਚ ਲੈ ਗਏ ਆ ਸਾਨੂੰ ਇੰਝ ਨਹੀਂ ਕਰਨਾ ਚਾਹੀਦਾ ਜਿਹੜੀ ਜਿਹੜਾ ਬੰਦਾ ਤੇ ਖਰਾ ਤੇ ਸੁੱਚਾ ਤੇ ਸਾਫ਼ ਹੈ ਨਾ ਉਹਨੂੰ ਤੇ ਕਿਸੇ ਸਾਹਮਣੇ ਗੱਲ ਕਰਨ ਲੱਗਿਆ ਕੋਈ ਸ਼ਰਮ ਨਹੀਂ ਬਿਲਕੁਲ ਕੋਈ ਡਰ ਨਹੀਂ ਕੋਈ ਝਾਕਾ ਨਹੀਂ ਕੋਈ ਨਹੀਂ ਜਦੋਂ ਕੋਈ ਦਾਲ ਥੋੜੀ ਥੋੜੀ ਕਾਲੀ ਹੋਣਾ ਸ਼ੁਰੂ ਹੋਵੇ ਤੇ ਫਿਰ ਸਮਝੋ ਕਿ ਬੰਦਾ ਜਿਹੜਾ ਵੱਖਰਾ ਵੱਖਰਾ ਹੋਣਾ ਸ਼ੁਰੂ ਹੋ ਗਿਆ ਉਹ ਸਾਰੀ ਦਾਲ ਕਾਲੀ ਹੋ ਜਾਂਦੀ ਉਹ ਜਦੋਂ ਵੱਖਰਾ ਹੋਣਾ ਸ਼ੁਰੂ ਹੋ ਗਿਆ ਤੇ ਸਮਝੋ ਫਿਰ ਹੋਣੇ ਦਾ ਜਿਹੜਾ ਨਾ
ਕੰਮ ਜਿਹੜਾ ਨਾ ਹੋ ਕੇ। ਲੇਕਿਨ ਗਾਰੀ ਸਾਹਿਬ ਮੇਰੇ ਖਿਆਲ ਨਾਲ ਮੈਂ ਸਮਝਦਾ ਹਾਂ ਕਿ ਦੇਖੋ ਜੀ ਪੂਰੀ ਦੁਨੀਆ 'ਚ ਰਹੇ ਉਹਨਾਂ ਦਾ ਮਸਲਾ ਹੈਗਾ ਸਾਡਾ ਇਸਲਾਮੀ ਜਮਹੂਰੀਆ ਪਾਕਿਸਤਾਨ, ਠੀਕ ਹੈ ਜੀ, ਇਸਲਾਮ ਦੇ ਨਾਂ ਤੋਂ ਬਣਿਆ ਸਾਡਾ। ਬਿਲਕੁਲ ਸਾਨੂੰ ਚਾਹੀਦਾ ਹੈ ਗੌਰਮੈਂਟ ਲੈਵਲ 'ਤੇ ਜਾਂ ਹਾਈ ਲੈਵਲ ਦੇ ਉੱਤੇ ਕਿ ਅਸੀਂ ਇਹਨੂੰ ਮੋਬਾਈਲ ਨੂੰ ਕਾਰੋਬਾਰੀ ਲੋਕ ਆ ਕੇ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਨਹੀਂ ਸੀ ਹੁੰਦਾ ਕਿ ਜੀ ਫੈਕਟਰੀ ਓਨਰ ਹੈ ਉਹ ਆ ਕੇ ਸ਼ੋਅ ਕਰੇ ਉਹਨੂੰ ਸਿਮ ਦਿੱਤੀ ਜਾਏਗੀ। ਯਕੀਨ ਕਰੋ 15-15-20 ਹਜ਼ਾਰ ਦੀ ਸਿਮ ਵਿਕੀ ਜੀ। ਬਿਲਕੁਲ ਠੀਕ, ਮੈਂ ਗੋਆ ਮੈਂ ਸਪਾ ਤੋਂ ਅਤੇ ਅੱਜ ਕੱਲ੍ਹ ਫ੍ਰੀ ਚੌਂਕਾਂ 'ਚ ਲਾ ਕੇ ਖਲੋਤੇ ਹਾਂਜੀ ਬਿਲਕੁਲ ਆਮ ਕਰ ਲਾਈਨਾਂ ਲਾ ਕੇ ਖਲੋਤੇ ਹੁੰਦੇ ਨੇ ਅਤੇ ਇਹਨੂੰ ਉਹਨਾਂ ਲੋਕਾਂ ਵਾਸਤੇ ਦਿੱਤਾ ਜਾਏ ਉਲਮਾ ਨੂੰ ਦਿੱਤਾ ਜਾਏ ਜਿਹੜੇ ਕਿ ਮੇਰਾ ਮਤਲਬ ਇਹਦੇ ਹੱਕਦਾਰ ਨੇ ਪ੍ਰੋਫੈਸਰ ਜਿਹੜੇ ਲੈਕਚਰਾਰ ਨੇ ਵੱਡੇ ਉਹਨਾਂ ਨੂੰ ਦਿੱਤਾ। ਠੀਕ ਹੈ ਠੀਕ ਹੈ ਇਹ ਤੁਸੀਂ ਯਕੀਨ ਕਰੀਓ ਉਹ ਕੂੜੇ ਉੱਤੇ ਉਹ ਪਠਾਨ ਨਹੀਂ ਅੱਜ ਜੀ ਬਿਲਕੁਲ ਹਾਂਜੀ ਬਿਲਕੁਲ ਬਿਲਕੁਲ ਉਹ ਚੁੱਕਦੇ ਨੇ ਇੱਕ ਤਾਂ ਬੱਤੀ ਲਾਈ ਹੁੰਦੀ ਨੇ ਹਾਂ ਬਿਲਕੁਲ ਜਿਵੇਂ ਕੋਲੇ ਦੀ ਕਾਂਚ ਉਹ ਅਗਾਰ ਛੋੜੇ ਦੇ ਬਿਲਕੁਲ ਬਿਲਕੁਲ ਉਹ ਅਤੇ ਕੁਝ ਉਹਨਾਂ ਨੇ ਜਿਹੜਾ ਮੋਬਾਈਲ ਉਹ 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 ਚੁੱਕ ਰਿਹਾ ਉਹ ਚੋ ਉਹ ਦਾ ਹਾਂ ਉਹਦਾ ਨਾ ਉਹ ਠੀਕ ਆ ਜਰਾਇਮ ਬਹੁਤ ਵੱਧ ਗਏ ਨੇ ਬਿਲਕੁਲ। ਲੇਕਿਨ ਵੇਖੋ ਅੱਜ ਉਸ ਜਰਾਇਮ ਨੂੰ ਕੰਟਰੋਲ ਕਰਨ ਵਾਸਤੇ ਇਹ ਬਜ਼ਾਤੀ ਖੁਦ ਬਿਮਾਰੀ ਜਿਹੜੀ ਨਾ ਗਵਾਹ ਵੀ ਹੈ ਬੇਸ਼ੱਕ ਜਿੰਨੇ ਮੁਜਰਮ ਤੇ ਮੁਲਜ਼ਮ ਫੜੇ ਜਾਂਦੇ ਨੇ ਉਹ ਵੀ ਇਹਦੇ ਤੋਂ ਟਰੇਸ ਬਿਲਕੁਲ ਠੀਕ। ਸਾਡੀ ਜਦੀਦ ਟੈਕਨੋਲੋਜੀ ਸਾਡੀ ਬਹਾਦਰ ਫੌਜ ਸਾਡੀਆਂ ਬਹਾਦਰ ਏਜੰਸੀ ਮਾਸ਼ਾਅੱਲਾ ਬਹਾਦਰ ਸਾਡੀ ਪੁਲਿਸ ਚਲੋ ਬਹਾਦਰੀ ਤੇ ਅਸੀਂ ਉਹਨਾਂ ਨੂੰ ਤਮਗੇ ਜ਼ਰੂਰ ਦੇਵਾਂਗੇ ਕਿਉਂਕਿ ਆਪਣੀਆਂ ਜਾਨਾਂ ਤਲੀਆਂ ਤੇ ਰੱਖ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਠੀਕ ਹੈ ਤੇ ਉਹ ਵੀ ਐਸੇ ਮੋਬਾਈਲ ਦੇ ਜ਼ਰੀਏ ਜਿਹੜਾ ਨਾ ਉਹਨਾਂ ਨੂੰ ਫੜ ਲੈਂਦੇ ਨੇ ਬਿਲਕੁਲ ਠੀਕ ਹੈ। ਲੇਕਿਨ ਇਹ ਹੀ ਹੈ ਕਿ ਸਾਨੂੰ ਵੀ ਤੋੜ ਜਿਹੜਾ ਨਾ ਇਹਦਾ ਕੱਢਣਾ ਚਾਹੀਦਾ ਕਰਨਾ ਚਾਹੀਦਾ ਬੁਰਾਈ ਨੂੰ ਅਛਾਈ ਦੀ ਵੱਲ ਜਿਹੜਾ ਨਾ ਉਹ ਸਾਨੂੰ ਲਿਆਉਣਾ ਚਾਹੀਦਾ ਬਿਲਕੁਲ ਬਿਲਕੁਲ। ਅਗਰ ਇਸ ਤਰ੍ਹਾਂ ਹੋਏਗਾ ਤੇ ਫੇਰ ਹੀ ਸਾਡਾ ਮੁਆਸ਼ਰਾ ਜਿਹੜਾ ਉਹ ਬਚ ਪਾਏਗਾ ਬਚ ਪਾਏਗਾ ਅਦਰਵਾਈਜ਼ ਜਿਹੜਾ ਉਹ ਗੱਲ ਵੱਧਦੀ ਜਾਂਦੀ ਹੈ। ਨਹੀਂ ਤੇ ਇਹ ਦੱਸੋ ਮੈਂ ਤਾਂ ਕਿਸੇ ਦਾ ਸਿਸਟਰ ਹੋ ਜਾਂਦਾ ਵਾਂ ਹੈਰਾਨ ਹੋ ਜਾਂਦਾ ਮੈਂ ਕਹਿੰਦਾ ਯਾਰ ਲੱਭ ਬਣੇਗਾ ਕੀ ਇਹਦਾ ਐਂਡ ਕੀ ਅਖੀਰ ਕੀ ਇਹਦਾ ਸ਼ਨਾਖਤੀ ਕਾਰਡ ਦੀ ਜਾਂ ਕੋਈ ਉਹਦੇ ਵਿੱਚ ਹੀ ਸਾਰਾ ਕੁਝ ਪਾ ਦਿੱਤਾ ਦੁਨੀਆ ਦੇ ਕਿਸੇ ਕੋਨੇ ਤੇ ਟੁਰ ਜਾਓ ਤੇ ਤੁਹਾਨੂੰ ਸ਼ਨਾਖਤੀ ਕਾਰਡ ਦੀ ਉਸ ਸਿਮ ਦੇ ਅੰਦਰ ਸਾਰਾ ਡਾਟਾ ਉਹਦੇ ਵਿੱਚ ਬੇਸ਼ੱਕ ਇਸੇ ਤਰ੍ਹਾਂ ਤੁਹਾਡੀ ਸਿਮ ਹੁਣ ਵੇਖੋ ਨਾ ਵਟਸਐਪ ਦਾ ਰੌਲਾ ਪਿਆ ਹਾਂਜੀ ਕਿ ਵਟਸਐਪ ਆਨਲਾਈਨ ਹੋਣ ਲੱਗਿਆ ਫੇਸਬੁੱਕ ਦੇ ਨਾਲ ਤੇ ਲੋਕ ਡਰ ਗਏ ਹੋਏ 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 ਸਾਡਾ ਡਾਟਾ ਲੀਕ ਹੋ ਜਾਏਗਾ ਸਾਡੀ ਪ੍ਰਾਈਵੇਸੀ ਚਲੇਗੀ ਇਹ ਨਹੀਂ ਸੋਚਦੇ ਕਿ ਜਦੋਂ ਅਸਾਂ ਉੱਤੇ ਜਾਣਾ ਵੇ ਤੇ ਉੱਥੇ ਵੀ ਕੋਈ ਅੱਲਾਹ ਅਕਬਰ ਬੇਸ਼ੱਕ ਬੇਸ਼ੱਕ ਕਿਤਾਬਾਂ ਖੋਲ ਕੇ ਬੈਠੇ ਹੋਏ ਨੇ ਕਲਾਮੀ ਕਾਤਬੀਨ ਉਹ ਤੇ ਅਸੀਂ ਗੱਲਬਾਤ ਹੁਣ ਕਰ ਰਹੇ ਹਾਂ ਲਿਖੀਆਂ ਜਾ ਰਹੀਆਂ ਨੇ ਸਾਰੀਆਂ। ਅੱਛਾ ਤਾਰੇ ਸਾਹਿਬ ਪਹਿਲਾਂ ਦੱਸੋ ਕਿ ਸ਼ਸਤਰ ਕੀ ਹੈ? ਸ਼ਸਤਰ ਦਾ ਮਤਲਬ ਹੈ ਕਿ ਹੈਰਾਨ ਹੋ ਜਾਣਾ। ਉਹ ਮੈਂ ਇੱਕ ਦਿਨ ਪੜ੍ਹਿਆ ਸੀ ਕਿਸੇ ਤੁਸੀਂ ਕੋਈ ਅਵਲੀ ਗੱਲ ਕਰੋਗੇ ਪੀਜ਼ਾ ਸ਼ਾਪ ਤੇ ਕੋਈ ਚਾਈਨੀਜ਼ ਸ਼ਸਤਰ ਉਸਦੂ ਪੰਜਾਬੀ ਦਾ ਇੱਕ ਲਫ਼ਜ਼ ਹੈ ਸ਼ਸਤਰ। ਉਹ ਗੱਲ ਹੈਗੀ ਕਿ ਸਾਨੂੰ ਬੜੀ ਤੇਜ਼ੀ ਨਾਲ ਸੋਚਣਾ ਚਾਹੀਦਾ। ਹਾਂਜੀ ਹਾਂਜੀ ਬਿਲਕੁਲ। ਨਹੀਂ ਤਾਂ ਸਾਡਾ ਮੁਆਸਰ ਜਿਹੜਾ ਮੈਂ ਤਾਂ ਕਰ ਸਕਦਾ ਸਮਝਦਾ ਵਾਂ ਕਿ ਇਸ ਮੋਬਾਈਲ ਦੀ ਵਜ੍ਹਾ ਦੇ ਨਾਲ ਸਾਡਾ ਮੁਆਸਰਾ ਇੱਕ ਐਸੇ ਗਹਿਰੇ ਅੰਧੇ ਕੂਏ ਦੇ ਵਿੱਚ ਬਰਾਬਰ ਗਿਰਦਾ ਜਾ ਰਿਹਾ ਤੇ ਜਦੋਂ ਸਾਰਾ ਹੀ ਗਿਰ ਜਾਏਗਾ ਤੇ ਕੀ ਬਣੇਗਾ ਸਾਡਾ? ਬਣੇਗਾ ਉਹ ਜਿਹੜਾ ਬਣਦਾ ਪਿਆ ਹੁਣ ਇਸ ਤੋਂ ਤਬਾਹੀ ਹੋ ਰਹੀ ਹੈ। ਮਤਲਬ ਕਿ ਵੇਖੋ ਜੀ ਤੁਸੀਂ ਰੋਜ਼ਾਨਾ ਦੀ ਅਖਬਾਰ ਪੜ੍ਹੋ ਕੋਈ ਚੈਨਲ ਖੋਲ੍ਹ ਕੇ ਵੇਖੋ ਤੇ ਤੁਹਾਨੂੰ ਇਹ ਲੱਭੇਗਾ ਉਹ ਭੱਜ ਗਿਆ ਉਹ ਨੱਸ ਗਿਆ ਉਹ ਮਰ ਗਿਆ ਉਹ ਕਿੰਨੇ ਸਾਰਾ ਕੁਝ ਕੀਤਾ। ਹਾਂਜੀ ਵੇਖੋ ਨਾ ਅੱਜ ਕੋਈ 4-7 ਸਮੁੰਦਰ ਪਾਰ ਬੈਠਾ ਹੈ ਤੇ ਉਹਨੂੰ ਉਹਨੇ ਇੱਥੇ ਲੈ ਆਂਦਾ ਤੇ ਉਹ ਇਸ ਮੋਬਾਈਲ ਨੇ ਲੈ ਆਂਦਾ। ਬਿਲਕੁਲ ਇਹ ਸਭ ਕੁਝ ਹੋ ਰਿਹਾ ਬਿਲਕੁਲ ਬਿਲਕੁਲ। ਬਜਾਏ ਕਿ ਇਹਦੇ ਤੋਂ ਅਸੀਂ ਚੰਗੇ ਫਾਇਦੇ ਲਈਏ ਚੰਗੀਆਂ ਗੱਲਾਂ ਸਿੱਖੀਏ ਚੰਗੀ ਤਰਬੀਅਤ ਕਰੀਏ ਅੱਛਾ ਮਾਹੌਲ ਦੇਈਏ ਜਿਹਦੇ ਕੋਲ ਵਸਾਇਲ ਨਹੀਂ ਉਹ ਘੱਟ ਵਸਾਇਲ ਦੇ ਅੰਦਰ ਚੰਗਾ ਕੰਮ ਕਰ ਜੇ ਤੇ ਅਸੀਂ ਕਿਉਂਕਿ ਨੇਕੀ ਦੀ ਜ਼ਿੱਦ ਜਿਹੜੀ ਨਾ ਬੁਰਾਈ ਬੁਰਾਈ ਹੈ ਜੀ ਬਿਲਕੁਲ ਬਿਲਕੁਲ ਹਾਂਜੀ ਗੱਲ ਨੇਕੀ ਘੱਟ ਫੈਲਦੀ ਹੈ ਤੇ ਬੁਰਾਈ ਜ਼ਿਆਦਾ ਫੈਲਦੀ ਹੈ। ਤੁਸੀਂ ਇੱਥੇ ਥੱਲੇ ਖਲੋ ਕੇ ਕੋਈ ਚੰਗੀ ਗੱਲ ਦੀ ਆਵਾਜ਼ ਮਾਰੋ ਤੇ ਤੁਹਾਡੀ ਕੋਈ ਨਹੀਂ ਸੁਣੇਗਾ ਠੀਕ ਹੈ ਤੇ ਪੁੱਠੇ ਗੱਲ ਦੀ ਆਵਾਜ਼ ਮਾਰੋ ਤੇ ਬਲਕਿ ਆਵਾਜ਼ ਵੀ ਮਾਰਨ ਦੀ ਲੋੜ ਨਹੀਂ ਬਿਲਕੁਲ ਉਂਝ ਜਾ ਕੇ ਖਲੋ ਜੇ ਤੇ 100 ਬੰਦੇ ਤੁਹਾਡੇ ਲਾ ਜਾਣਗੇ। ਹਾਂਜੀ ਗੱਲ ਹਾਂਜੀ ਗੱਲ। ਅੱਛਾ ਸਰ ਇੱਕ ਹੋਰ ਬਾਤ ਜਿਹੜੀ ਮੈਂ ਨੋਟ ਕੀਤੀ ਹੈ ਇਹਦੇ ਉੱਤੇ ਜਰਾਇਮ ਦੀ ਸਤਾ ਇੰਨੀ ਬੁਲੰਦ ਹੋ ਗਈ ਹੈ ਕਿ ਹੁਣ ਤਾਂ ਮੈਂ ਐਸੀ ਐਸੀ ਬਾਅਦ ਕੱਲ੍ਹ ਚੀਜ਼ ਦੇ ਉੱਤੇ ਨਜ਼ਰ ਪੈ ਜਾਂਦੀ ਹੈ ਕਿ ਇੱਕ ਬੰਦਾ ਤਸ਼ੱਦਦ ਕਰ ਰਿਹਾ ਉਹਨੂੰ ਮਾਰ ਰਿਹਾ
ਉਹਦਾ ਖੂਨ ਕੱਢ ਲਿਆ ਔਰ ਉਹਨਾਂ ਨੂੰ ਕਹਿ ਰਿਹਾ ਘਰਦਿਆਂ ਨੂੰ ਕਹਿ ਮੈਨੂੰ 10 ਲੱਖ ਰੁਪਏ ਭੇਜੋ ਉਹ ਵੀ ਮੈਂ ਵੇਖਿਆ ਬਿਲਕੁਲ ਔਰ ਫਿਰ ਸੋਰੀ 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 ਮਾਜ਼ਰ ਉਹਦੇ ਬਾਅਦ ਸਰ ਜਿਨਸੀ ਤਸ਼ੱਦਦ ਜਿਹੜਾ ਵਧਿਆ ਉਹ ਕਿਹਦੀ ਵਜ੍ਹਾ ਨਾਲ ਵਧਿਆ ਇਹਦੇ ਨਾਲ ਵਜਿਆ ਇਸ ਮੋਬਾਈਲ ਦੀ ਵਜ੍ਹਾ ਨਾਲ ਬੱਚੀਆਂ ਬੱਚੇ ਸਾਡੀਆਂ ਔਲਾਦਾਂ ਨੇ ਅੱਲਾਹ ਤਾਲਾ ਉਹਨਾਂ ਦੇ ਰਹਿਮ ਫਰਮਾਨ ਉਹਨਾਂ ਦੀ ਫਾਸਤਾਂ ਫਰਮਾਨ ਉਹਨਾਂ ਦੇ ਨਾਲ ਵੇਖੋ ਜਿਨਸੀ ਤਸ਼ੱਦਦ ਕਿੰਨਾ ਹੋ ਰਿਹਾ ਨੁਕਸਾਨ ਹੀ ਹੈ ਨਾ ਦੇਖੋ ਉਹ ਵੇਖੋ ਨਾ ਤੁਸੀਂ ਹੁਣ ਜਦੋਂ ਮੋਬਾਈਲ ਦੇ ਵਿੱਚ ਇੱਕ ਚੀਜ਼ ਐਸੀ ਬਣਾ ਦਿੱਤੀ ਹੈ ਟਿਕਟਾਕ ਦੇ ਨਾਂ ਤੇ ਠੀਕ ਹੈ ਜਾਂ ਮਿਸਾਲ ਦੇ ਤੌਰ ਤੇ ਕਿਸੇ ਹੋਰ ਚੀਜ਼ ਦਾ ਨਾਂ ਤੁਸੀਂ ਬਣਾ ਦਿੱਤੇ ਉਹਦੇ ਵਿੱਚ ਜਦੋਂ ਤੁਸੀਂ ਵਹਾਨਾ ਹੀ ਤਸ਼ੱਦਦ ਦੇ ਵਹਾਨੀ ਨਾਫਰਮਾਨੀ ਬਿਲਕੁਲ ਬਿਲਕੁਲ ਕਿ ਉਹ ਆਪਣੇ ਹਸਬੈਂਡ ਨੂੰ ਆਪਣੇ ਹਾਵੰਦ ਨੂੰ ਆਪਣੇ ਸਰਤਾਜ ਨੂੰ ਕਿਵੇਂ ਬੋਲਣਾ ਵੇ ਤੂੰ ਜਾਂ ਆਪਣੀ ਮਾਂ ਨੂੰ ਕਿੰਝ ਬੋਲਣਾ ਜਾਂ ਨੁਕਰਾਨੀ ਜਿੱਥੋਂ ਉਹ ਵੇਖਣਾ ਤੇ ਫਿਰ ਉਹ ਕਿਧਰੇ ਨਾ ਕਿਧਰੇ ਪ੍ਰੈਕਟੀਕਲ ਤੇ ਕਰਨਾ ਨਾ ਬਿਲਕੁਲ ਇੰਜੀ ਗੱਲ ਉਹ ਜਦੋਂ ਫਿਰ ਪ੍ਰੈਕਟੀਕਲ ਹੁੰਦੇ ਹੁੰਦੇ ਫਿਰ ਵਿਗਾੜ ਪੈਦਾ ਹੁੰਦੇ ਨੇ ਬਿਲਕੁਲ ਬਿਲਕੁਲ ਚੀਜ਼ ਫੇਰ ਪਹੁੰਚੋ ਕਿ ਉੱਥੇ ਹੀ ਗੱਲ ਆਏਗੀ ਕਿ ਜਦੋਂ ਅਸੀਂ ਕਿਸੇ ਨੂੰ ਕੋਈ ਚੰਗੀ ਚੀਜ਼ ਵਿਖਾਵਾਂਗੇ ਤੇ ਉਹਦਾ ਉਹ ਅੱਛਾ ਰਿਜ਼ਲਟ ਆਏਗਾ ਬਿਲਕੁਲ ਬਿਲਕੁਲ ਜਦੋਂ ਵੇਖਣਾ ਹੀ ਮੰਦਾ ਤੇ ਬੁਰਾ ਹੈ ਗੰਦਾ ਹੈ ਠੀਕ ਹੈ ਤੇ ਉਹਨੇ ਕਿਹਾ ਦੰਦਾ ਹੈ ਪਰ ਗੰਦਾ ਹੈ ਠੀਕ ਹੈ ਬਿਲਕੁਲ ਇਹ ਚੀਜ਼ ਜਿਹੜੀ ਹੈ ਇਹ ਸਾਨੂੰ ਇਹਦੇ ਕੋਲੋਂ ਬਚਣਾ ਚਾਹੀਦਾ ਬਚਣਾ ਚਾਹੀਦਾ ਠੀਕ ਹੈ ਆਪਣੀ ਤੇ ਆਪਣੇ ਮੁਆਸ਼ਰੇ ਦੀ ਆਪਣੇ ਕਬੀਲੇ ਦੀ ਆਪਣੀ ਬਰਾਦਰੀ ਦੀ ਹਿਫਾਜ਼ਤ ਕਰਨ ਵਾਸਤੇ ਸਾਨੂੰ ਜਿੰਨਾ ਇਹਦੇ ਕੋਲ ਬਚ ਸਕੀ ਉਹ ਬਚਣਾ ਚਾਹੀਦਾ ਜਿਹੜਾ ਫਾਇਦਾ ਲੈ ਸਕਦੇ ਉਹ ਲਵੋ ਬਕਾਇਆ ਨੁਕਸਾਨ ਤੇ ਇਹਦੇ ਆਲਰੇਡੀ ਹੈ ਸਰ ਕਾਰੋਬਾਰੀ ਫਵਾਇਦ ਬਹੁਤ ਜ਼ਿਆਦਾ ਨੇ ਫਾਇਦੇ ਬਹੁਤ ਜ਼ਿਆਦਾ ਨੇ ਜੀ ਜੀ ਮਤਲਬ ਇੰਨੀ ਆਸਾਨੀ ਪੈਦਾ ਹੋ ਗਈ ਹੈ ਕਾਰੋਬਾਰ ਦੇ ਮਸਲੇ ਦੇ ਅੰਦਰ ਤੁਸੀਂ ਉਧਰ ਤਵੱਜੋ ਕਰੋ ਦੀਨ ਵਾਲੇ ਮਾਮਲੇ ਵੱਲ ਤਵੱਜੋ ਕਰੋ ਚਲੋ ਦੁਨੀਆ ਵੀ ਲਿਆਓ ਲੇਕਿਨ ਦੁਨੀਆ ਨੂੰ ਬਣਾਉਣ ਵਾਸਤੇ ਲਿਆਓ ਦੁਨੀਆ ਦੀ ਬਿਹਤਰੀ ਵਾਸਤੇ ਲਿਆਓ ਨਾ ਕਿ ਅੱਲਾਹ ਤਾਲਾ ਨੇ ਇਹ ਨਹੀਂ ਕਿਧਰੇ ਨਹੀਂ ਆਖਿਆ ਕਿ ਤੁਸੀਂ ਬਸ ਆਖਰਤ ਆਖਰਤ ਹੀ ਕਰੋ ਅੱਲਾਹ ਲਈ ਕਰੋ ਦੁਨੀਆ ਨਾ ਕਰੋ ਹੰਸੀ ਨਾ ਕਰੋ ਮਜ਼ਾਕ ਨਾ ਕਰੋ ਪਿਆਰ ਨਾ ਕਰੋ ਮੁਹੱਬਤ ਨਾ ਕਰੋ ਲੈਣ ਦੇਣ ਸਭ ਕੁਛ ਕਰੋ ਠੀਕ ਹੈ ਭਾਈ ਉਹਦੀ ਇੱਕ ਲਾਈਨ ਦਿੱਤੀ ਲਾਈਨ ਦੇ ਸੀ ਉਹ ਹਦੂਦ ਦੇ ਅੰਦਰ ਹੈ ਠੀਕ ਹੈ ਜਦੋਂ ਤੁਸੀਂ ਹਦੂਦ ਨੂੰ ਕ੍ਰਾਸ ਕਰ ਦਿੰਦੇ ਹੋ ਨਾ ਬੇੜਾ ਗਰਕ ਉੱਥੇ ਹੁੰਦਾ ਉੱਥੇ ਸ਼ੁਰੂ ਹੁੰਦਾ ਬਿਲਕੁਲ ਬੇਸ਼ੱਕ ਉਹ ਉਦੋਂ ਹਦੂਦ ਕ੍ਰਾਸ ਹੁੰਦੀ ਹੈ ਜਦੋਂ ਬੰਦੇ ਦੇ ਕੋਲ ਕੋਈ ਮਿਸ਼ਨ ਨਹੀਂ ਹੁੰਦਾ ਜਾਂ ਕੋਈ ਮੰਜ਼ਿਲ ਨਹੀਂ ਹੁੰਦੀ ਮੰਜ਼ਿਲ ਨਹੀਂ ਹੁੰਦੀ ਤਾਂ ਬੇਪਰਵਾਹ ਕੇ ਟੁਰ ਪੈਂਦਾ ਜਿੱਧਰ ਦਿਲ ਕੀਤਾ ਮੂੰਹ ਚੋਕੇ ਟੁਰ ਪਿਆ ਠੀਕ ਠੀਕ ਬਿਲਕੁਲ ਨਹੀਂ ਹੋਣਾ ਚਾਹੀਦਾ ਬਿਲਕੁਲ ਠੀਕ ਬੰਦੇ ਕੋਲ ਕੋਈ ਮਿਸ਼ਨ ਹੋਣਾ ਚਾਹੀਦਾ ਕਿ ਮੈਂ ਬਈ ਇਸ ਮੰਜ਼ਿਲ ਤੇ ਪਹੁੰਚਣਾ ਗੋਲ ਹੋਣਾ ਚਾਹੀਦਾ ਜੀ ਕੋਈ ਗੋਲ ਗੋਲ ਹੋਣਾ ਚਾਹੀਦਾ ਤੇ ਇਹ ਵੇਖੇ ਉਹ ਗੋਲ ਕੌਣ ਦੇਗਾ ਉਹ ਮਾਂ ਪਿਓ ਦੇਗਾ ਉਸਤਾਦ ਤਰਬੀਅਤ ਉਸਤਾਦ ਦੇਗਾ ਕੋਈ ਉਹਦਾ ਉਸਤਾਦ ਹੋਣਾ ਜ਼ਰੂਰੀ ਨਹੀਂ ਕੋਈ ਮਸਜਿਦ ਮਦਰਸੇ ਦਾ ਜਾਂ ਕੋਈ ਸਕੂਲ ਦਾ ਹੀ ਹੋਵੇ ਕੋਈ ਦੁਕਾਨ ਦਾ ਵੀ ਉਸਤਾਦ ਹੈ ਬਿਲਕੁਲ ਠੀਕ ਹੈ ਉਹ ਮਤਲਬ ਕਿ ਕੋਈ ਗੱਡੀ ਚਲਾਉਣ ਵਾਲਾ ਡਰਾਈਵਰ ਹੀ ਹੋਵੇ ਆਪਣੇ ਕੰਡਕਟਰ ਦਾ ਉਸਤਾਦ ਹੈ ਬੇਸ਼ੱਕ ਠੀਕ ਹੈ ਜੀ ਬਿਲਕੁਲ ਕੋਈ ਵੀ ਫਨ ਹੈ ਤੁਹਾਡੇ ਕੋਲ ਤੇ ਤੁਹਾਡਾ ਜਿਹੜਾ ਸ਼ਗੀਰ ਹੈ ਤੇ ਤੁਸੀਂ ਉਹਨੂੰ ਅੱਛੇ ਤਰੀਕੇ ਨਾਲ ਡਿਲੀਵਰ ਕਰਦੇ ਹੋ ਤੇ ਮੈਂ ਸਮਝਣਾ ਕਿ ਉਹ ਉਹ ਤੁਹਾਡੇ ਵਾਸਤੇ ਇੱਕ ਸਦਕਾ ਜਾ ਰਿਹਾ ਹੈ ਸਦਕਾ ਜਾ ਰਿਹਾ ਹੈ ਨਹੀਂ ਸਾਹਿਬ ਜੀ ਬੋਲ ਬੋਲੋ ਕੁਝ ਕਹਿ ਰਹੇ ਸਭ ਨਹੀਂ ਤੁਸੀਂ ਮੈਂ ਤੇ ਹੁਣ ਸੋਚਣਾ ਪਿਆ ਕਿ ਅਸੀਂ ਨਾਜ਼ਰੀਨ ਕੋਲ ਕਾਫੀ ਟਾਈਮ ਲੈ ਲਿਆ ਤੇ ਹੁਣ ਅਸੀਂ ਥੋੜਾ ਇਹਨਾਂ ਕੋਲ ਅੱਲਾ ਫਜ਼ਲ ਨੂੰ ਕਹਿ ਦਈਏ ਪ੍ਰੋਗਰਾਮ ਦੇ ਆਖਰ ਦੇ ਵਿੱਚ ਤੁਸੀਂ ਮੋਬਾਈਲ ਬਾਰੇ ਕੀ ਕਹੋਗੇ ਤੇ ਨਾਲੇ ਇਸਲਾਹ ਕਿਸ ਤਰ੍ਹਾਂ ਸਾਡੀ ਹੋ ਸਕਦੀ ਹੈ ਦੱਸੋ ਮੈਂ ਸਰ ਅਰਜ਼ ਕਰਾਂ ਮਲਿਕ ਸਾਹਿਬ ਇਹਦੇ ਵਿੱਚ ਇਹ ਹੋਈਏ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈ ਜੀ ਜੀ ਕਿ ਯਾਨੀ ਹਕੂਮਤੀ ਸਤਾ ਦੇ ਹਾਂ ਇਹਨੂੰ ਬਾਉਂਡ ਕੀਤਾ ਜਾਏ ਬਿਲਕੁਲ ਬਿਲਕੁਲ ਇਹਨੂੰ ਔਰ ਅੱਛੇ ਲੋਕਾਂ ਨੂੰ ਦਿੱਤਾ ਜਾਏ ਤਾਂ ਕਿ ਜਿਹੜਾ ਉਹ ਤੋਂ ਫਾਇਦੇ ਚੁੱਕ ਸਕੇ ਬਿਲਕੁਲ ਬਲਕਿ ਜਿਸ ਤਰ੍ਹਾਂ ਆਮ ਬੰਦੇ ਨੂੰ ਦਿੱਤਾ ਜਾ ਰਿਹਾ ਜਾਂ ਇਹਦੀ ਪ੍ਰੋਬਸਿਡੀ ਕੀਤੀ ਜਾ ਰਹੀ ਹੈ ਜਾਂ ਇਹਨੂੰ ਫ੍ਰੀ ਦਿੱਤਾ ਜਾ ਰਿਹਾ ਸਿਮਾਂ ਦੀਆਂ ਫ੍ਰੀ ਦਿੱਤੀ ਜਾ ਰਹੀ ਉਹ ਬੰਦ ਕੀਤੀਆਂ ਜਾਣ ਠੀਕ ਹੈ ਅਤੇ ਠੀਕ ਹੈ ਟੈਕਸੀਜ਼ ਹੈਗੇ ਨੇ ਕਾਰੋਬਾਰ ਹੈਗਾ ਵਿੱਚੋਂ ਤੁਹਾਨੂੰ ਪਤਾ ਹੈ ਕਿ ਸ਼ੈਤਾਨੀਅਤ 'ਚ ਵੀ ਬੜਾ ਕੰਮ ਹੈਗਾ ਹਾਂਜੀ ਹਾਂਜੀ ਬਿਲਕੁਲ ਅਤੇ ਸ਼ੈਤਾਨੀਅਤ ਨੂੰ ਰੋਕਣਾ ਚਾਹੀਦਾ ਸਾਨੂੰ ਬਿਲਕੁਲ ਜਦਕਿ ਅਸੀਂ ਜਦ ਆਪਣੇ ਇਸਲਾਮੀ ਜਮਹੂਰੀ ਪਾਕਿਸਤਾਨ ਖਵਾਉਂਦੇ ਹਾਂ ਆਪਣੇ ਆਪ ਨੂੰ ਤਾਂ ਫਿਰ ਉਹਦੇ ਵਿੱਚ ਸਾਨੂੰ ਕਰਨਾ ਚਾਹੀਦਾ ਅਤੇ ਬੜੀਆਂ ਅੱਛੀਆਂ ਗੱਲਾਂ ਕੀਤੀਆਂ ਜਨਾਬ ਕਾਰੀ ਸਾਹਿਬ ਨੇ ਇਹਦੇ ਨੁਕਸਾਨ ਵੀ ਦੱਸੇ ਇਹਦੇ ਫਾਇਦੇ ਵੀ ਦੱਸੇ ਮੈਨੂੰ ਵੀ ਬੜਾ ਮਜ਼ਾ ਆਇਆ ਇਹਨਾਂ ਕੋਲ ਬਹਿਣ ਕੇ ਸੁਣਨ ਦਾ ਕਿ ਮੇਰੇ ਇਲਮ 'ਚ ਇਜ਼ਾਫਾ ਹੋ ਗਿਆ ਅਲਹਮਦੁਲਿਲਾ ਅਲਹਮਦੁਲਿਲਾ ਬਾਕੀ ਤੁਸੀਂ ਇਹਤਮਾਮ ਵੱਲ ਜਾ ਰਹੇ ਹੋ ਤੇ ਜੀ ਠੀਕ ਹੈ ਜਾਣਾ ਚਾਹੀਦਾ ਜਨਾਬ ਸਾਡਾ ਅੱਜ ਪਹਿਲਾ ਪ੍ਰੋਗਰਾਮ ਹੈ ਵਿਚਾਰ ਮੰਡਲੀ ਦਾ ਇੰਡੀਅਨ ਨਿਊਜ਼ ਦੇ ਉੱਤੇ ਜੀ ਜੀ ਅਤੇ ਮੈਂ ਚਾਹੁੰਦਾ ਵਾਂ ਕਿ ਸਾਡੇ ਕੋਲ ਕੋਈ ਬੋਲੀਅਤ ਜਿਹੜੀ ਉਹ ਨਾ ਕੋਈ ਫੀਲ ਕਰਨ ਲੋਕ ਸਾਡੇ ਕਹਿੰਦੇ ਤੁਸੀਂ ਦੱਸੋ ਆਖਰੀ ਬਾਤ ਆਖਰੀ ਮੈਸੇਜ ਬਲਕਿ ਪਬਲਿਕ ਵਾਸਤੇ ਆਵਾਮ ਵਾਸਤੇ ਮੈਸੇਜ ਇਹ ਹੈ ਕਿ ਅੱਛਾਈ ਵੱਲ ਜਿਹੜਾ ਉਹ ਸਾਨੂੰ ਜ਼ਿਆਦਾ ਰੁਝਾਨ ਕਰਨਾ ਚਾਹੀਦਾ ਬੁਰਾਈ ਤੋਂ ਹੱਦ ਤੋਂ ਵਸਾ ਸਾਨੂੰ ਇਹਤਿਆਤ ਕਰਨੀ ਚਾਹੀਦੀ ਹੈ ਬਚਣਾ ਚਾਹੀਦਾ ਰਹੀ ਗੱਲ ਜਵੇਦ ਸਾਹਿਬ ਵਾਲੀ ਕਿ ਹਕੂਮਤ ਇਹਨੂੰ ਰੋਕ ਲਵੇ ਟੋਕ ਲਵੇ ਹਕੂਮਤ ਨੂੰ ਤਾਂ ਲੱਭਦਾ ਪਿਆ ਪੈਸਾ ਉਹ ਜਦੋਂ ਪੈਸਾ ਲੱਭਿਓ ਤਾਂ ਕਦੀ ਨਹੀਂ ਉਹਦੇ 'ਤੇ ਪਾਬੰਦੀ ਲਾਏਗੀ ਲੇਕਿਨ ਇਹ ਵੇ ਕਿ ਇਹ ਹੁਣ ਜ਼ਿੰਮੇਵਾਰੀਆਂ ਵੱਧ ਗਈਆਂ ਨੇ ਮਾਂ ਬਾਪ ਦੀਆਂ ਉਸਤਾਦ ਦੀਆਂ ਔਰ ਇੱਕ ਸੀਨੀਅਰ ਦੀਆਂ ਕਿ ਆਪਣੇ ਜੂਨੀਅਰ ਦੇ ਉੱਪਰ ਕਿੰਨਾ ਕੁ ਕੰਟਰੋਲ ਕਰ ਸਕਦੇ ਚੈੱਕ ਐਂਡ ਬੈਲੈਂਸ ਜਿੰਨਾ ਵਧਾ ਸਕਦੇ ਹੋ ਉਹ ਵਧਾ ਲਵੋ ਆਪਣੇ ਬੱਚਿਆਂ ਨੂੰ ਜਿੰਨਾ ਦੇਖ ਸਕਦੇ ਹੋ ਉਹ ਦੇਖ ਲਵੋ ਉਹਨਾਂ ਦੀਆਂ ਤਨਹਾਈਆਂ ਨੂੰ
कह लो इजतमाइत अंदर लै वो अपने कोल बिठाओ कोल कोल बुलाओ और उन्होंने वेखो तको कि वह की करते हैं की सुनते हैं की वेंदे ने किनू लाइक करते हैं किनू पसंद करते हैं किनू डिसलाइक करते हैं फिर वो उपर जो अपनी तरबीयत का जो अमल है वो शुरू करो यही अज का पैगाम है यही अज का स्नेह है तो यही अज का जोड़ा ना वो थानू स्नेहा है तो सानू सारे अल्लाह तला मिलजुल के अमल की तौफीक आमीन। मैं बहुत मशगूल हाँ जनाब जवेद नाई साहब थोड़ा और जनाब कारी वकास उमर साहब उमर वकास साहब उमर वकास बहुत मशहूर हां माशाल्लाह बहुत अच्छा नाम है जी उमर वकास अल्हम्दुलिल्लाह माशाल्लाह ए नाम दी भी लाज रखन तौफीक दे आमीन आमीन सुम्मा में और मुझे उम्मीद है कि साडे इस प्रोग्राम दी राही अच्छी गल्लां आवाम तक पहुंचन गियां और मैं पढ़ रहा था कि अगर एक बंदा भी तुहाडी तबलीग दे नाल सिरात मुस्तकीम ते चल पवे तो सौ सुरख उन्सान हदीस है वो बेहतर है। बहुत शुक्रिया जनाब थोड़ा बहुत नवाजिश इंशाला अगले प्रोग्राम के क्योंकि साढ़ा यह प्रोग्राम हफ्तावार है तो इंशाला रहमान हफ्तावार ही थोड़े सामने पेश होवे पंजाबी प्रोग्राम विचार मंडली के नाल जाने जाने यो जो दोस्तों ने कहा है कि ये को बच जाओ ये अंदर जी बुराई है वो को बच जाओ ताकि जनता के दरवाजे साढ़े वास्ते खुल जाओ अपने दोस्त अपने भाई तारिक मलिक नूं दिओ विचार मंडली तो इजाजत इंशाअल्लाह रहमान अगले प्रोग्राम तुहाडे नाल मुलाकात होएगी। अस्सलामु अलैकुम व रहमतुल्लाह व बरकातहू। अज मोबाइल फोन कितने पहुँच गया तो सानू मोबाइल फोन ने कितने पहुँचा दिता है कि इन्हें सानू साढ़े को सानू की दिता है तो साढ़े को लै रहा है चीज कोई भी नफा और नुकसान नहीं मोबाइल कटिया तो मोबाइल के